हाँ जी भी दोस्तों की हाल चाल है, उम्मीदा सारे वधिया होंगे। मैं हैगा दयाकरण, तुसी देख रहे हो दयाकरण व्लॉग्स। तो जिवें कि तुसी मेरे मॉडिफिकेशन ट्रैवल व्लॉग्स कुछ घर के व्लॉग्स देखते रहने हो, तो अज थोड़े वास्ते एक बहुत ज़्यादा खास चीज़ लैके हाजिर हाँ, पेंट का व्लॉग। ठीक है, पेंट मोस्टली तुसी गड्डियां ते थोनू प्रॉब्लम आती है किसी की वजगी साइड तो या कुछ हो गया, बंपर टुट गया या ट्रैक्टर या ट्रॉलीज नू पेंट हुंदा। तो मैं हैगा इस टाइम जलंधर। सर की हाल चाल है जी? वधिया सर, ठीक ठाक हो? मैं चाहना कि मेरे व्यूवर्स नू तुसी अपने बारे आप ही दस दिओ। जी अपनी फर्म का नाम है जी एस संधू ब्रोज पेंट्स, जलंधर में लोकेटड हैगी है। जलंधर से साढ़े दो शोरूम है, तो पटियाले एक साई मार्केट च एक शोरूम हैगा है। असी ट्रकों का, बसा का, बाइक्स का, साइकिल का, कारा का सारे पेंट साढ़े को अवेलेबल है। साढ़े को पीयू पेंट, टू के पेंट, एसपा, डीको, एनसी सारी रेंज हैगी। साढ़े को रैप्टर कोटिंग भी हैगी है, जी अजकल तुसी देखते हो जीपा दे विलियां दे वाजदी हैगी है। सैरमिक कोटिंग्स, कंपाउंड वैक्स, ए टू जैड सरफेसर तो लैके हर एक चीज़ साढ़े को अवेलेबल होंगी। मेन गल थोनू दस दें कि भाई ये कहते होंगे कि एक मास्टर ने इस चीज़ के विच बहुत ही पुराने ने इस पेंट लाइन के। ठीक है, छोटी गड्डी तो लैके लग्जरी गड्डी तक का पेंट भी तुसी इन्हां कोलों लै भी सकते हो ते करवा भी सकते हो। तुहानूं असीं नाल दिखावांगे क्योंकि वर्कशॉप भी हैगी है, तो सारा ही पेंट नूं डील करदे आ, कल्ला भाई जां कोटिंग्स नूं डील करदे आ, होर किसी चीज़ नूं नहीं करदे। आपां कर भी दिंदे आ, पेंट करके दे भी दिंदे आ। हाँ जी, असीं कर भी देईदे आ जी, असीं पेंट भी कर दईदा, सैरामिक वगैरह भी कर दईदा, सब कुछ कर दईदा, पर मेजर एक्सीडेंटल काम नहीं करीदा। नहीं करीदा, ठीक है। बाकी भाई किसी नूं पेंट चाहिदा होवे किसी भी सिटी दे विच, लाइक रेडी दे विच पेंट फुल गड्डी पेंट करवाउणी आ जां कुछ भी, वह भी यह सारा कुछ प्रोवाइड करदे आ। नंबर थले चलणगे, तुसीं उत्थे इन्हां नूं कॉल भी कर सकदे हो, इंस्टाग्राम ते फॉलो कर सकते हो ज़्यादा अपडेट्स लिए। आप तुम दिखाने भी इतने किदा किदा के पेंट ने, की थोड़ा इतने मिल सकता है। तो दोस्तों सारों पहले थोड़ा दिखा देना मैं कि ये मशीनस ने। यह मशीन है भाजी, ये टिंटर लगे हुए है, ये ड्यू पॉइंट की फस्ट क्वालिटी की मशीन है। इस सारे टिंटर जोड़े है सेंटारी के फस्ट क्वालिटी के लगे हुए हैं। यू मशीन आप क्यों कहने एक्चुअल वैसे? एक्चुअल भाजी जो टिंटर वगैरह होंगे ना, ये एक ताकि चेन हैगी लगे हुए है। इनू जो मशीन इसलिए कहने ए टू जैड एक नंबर तो लैके अगे फॉर्मुलेशन टिंटर लगे हुए है। हुण ये जिहड़े टिंटर हुंदे आ विद टाइम ये हार्ड हो सकते हैं। मशीन इसनूं इसलिए कहिंदे आ, इन्हें इन्हां नूं मूवमेंट च रखना है, सारे डब्बियां नूं हिलाउणा है, इन्हां दी मूवमेंट हुंदी आ जिहदे करके कोई भी टिंटर जिहड़ा हार्ड नहीं हुंदा। हुण इन्हां दा फायदा की है, हुण मैं तुहानूं दस्सदा आ शेड कार्ड आ एक किसी भी कंपनी का, तुम देख सकते हो जिदा किया का शेड कार्ड है। ये सारे लिखे हुए डायमंड सिल्वर मैट, जिदा आरसी के उत्ते रंग हुंदा है, असी वो आरसी तो रंग चक के ये कोड लिखा हुआ, असी कंप्यूटर च पा के कोड आ जाना। ठीक है, टिंटर वाइज जिदा कोई टिंटर पैना, जिदा 96 नंबर पैना, वो अगे लिखा होगा 5 ग्राम पैना, 100 ग्राम के, असी उन्ना पा के टिंटर पा के असी फॉर्मुलेशन करके रंग मैच करते हैं। सेम रंग मैच हो जाता। ठीक है, हुण एक गल इहदे च इह वी क्लीयर करियो, पेंट वैसे एक्चुअल च किन्ने क तरह का हुंदा है? लाइक चलो इहदे ब्रांड आ गया एक, हां ये टॉप क्लास ब्रांड है, तो उपर है नहीं कोई हुण? हाँ ये हाई एंड टूके दे विच हाई एंड है। ठीक है, तो ये जिहड़े हुण लाइक मान लो गड्डियां नूं हुंदे आ जां आपां एजेंसी च हुंदे आ, ठीक है, उहदा की फर्क हुंदा है लाइक ये पेंट नालों? ये बाहर वाला पेंट है जां इहो ही कंपनी च हुंदा है? नहीं, यह एजेंसी वाला पेंट है। एजेंसीज ने जिहड़ी हुंदी है रेकमेंडेड हुंदा कि उन्होंने फस्ट का ही रंग मारना, एजेंसी कदी भी सैकेंड क्वालिटी च नहीं जा सकती। और यह जिहड़ा रंग हैगा एजेंसियां दे विच भी आही यूज हुंदा है। अच्छा, तुसीं फिर एजेंसीज नूं भी दिंदे हो? हाँ जी, असीं एजेंसीज नूं भी सप्लाई करदे आ। साडी जिहड़ी ड्यू पॉइंट कंपनी है जिहनूं हुण एग्जाल्टा तों जाणिया जांदा, उन्हें कोल ऑथराइजेशन है, अप्रूवल हैगी है फर्स्ट क्लास ए क्लास बॉडी शॉप दी। ठीक है, हुण तुहाडे कहिंदा मतलब जिहड़ा हुण पेंट है ये वाइट ही हुंदे सारे पहलां? नहीं, ये हाँ। वाइट नहीं होंदा सर, जिदा ये टिंटर है ना, इन्हां दे विच जिदा हर एक टिंटर का अलग अलग कलर हुंदा है। जिदा तुसी देख सकते हो 98 नंबर है थोड़ा सिल्वर टोन ते आ, 84 नंबर है रेड टोन ते आ, इहदी टोन हुंदी है जिहड़ी फॉर्मुलेशन आएगी। जिदा हुण वाइट कलर हैगा आ, वह भी दो तरह का बनता, सॉलिड ते बेस कोट च। जिहड़ा सॉलिड हुंदा आ उहदे विच ही क्लीयर हुंदा आ, उह डायरेक्ट वज सकदा सरफेसर उत्ते, उहनूं सिद्धा मार दो उहदे उत्ते क्लीयर नहीं मारना पैंदा, उहदे विच भी टिंटर पैंदे। हुण बेस कोट दे विच जिहड़ा कलर हुंदा है टिंटर डाल के असी बेस कोट बाइंडर पा दिंदे आ, उह पेंट वजन तो बाद उहदे उत्ते क्लीयर वजना है। इह सारी गेम जिहड़ी हैगी है भाई टिंटरां दी हुंदी आ। हुण इह सारी फस्ट दी मशीन है। हुण तुसीं पुछिआ सीगा कि कलर किन्ने तरीके दे हुंदे आ, हुण टूके दे विच ही दो क्वालिटियां आउंदियां, इक फस्ट क्वालिटी इक सैकंड क्वालिटी। जिहड़ा ए क्लास विच जां हाई एंड वर्कशॉप यूज कर रही है वह फस्ट क्वालिटी है। फस्ट क्वालिटी के नाल नाल यह है कि ओबियसली थोड़ा महंगा भी हो जाता, ये टिंटर महंगे होंगे है, यदा थिनर महंगा होंगे है, ये जो उपर क्लीयर वजना हार्डनर जिन्हें हार्ड करना वो महंगा होंगे। उस तो बाद आ जाती सैकेंड क्वालिटी। हूँ जो अपनी कंपनी की गल की जाए डिकसॉन जी है साढ़े को सैकेंड क्वालिटी है, सेंटारी फस्ट क्वालिटी है। सैकेंड क्वालिटी भी यूज होंगी हैगी है, सैकेंड क्वालिटी की लाइफ होंगी हैगी 6 to 7 साल की, पर
ਜਿਹੜਾ ਹੁਣ ਆਪਣਾ ਕਰੋਮੈਕਸ ਹੈਗਾ ਆ ਉਹਦੀ ਲਾਈਫ ਕੰਪਨੀ 10 ਸਾਲ ਦੀ ਮਿਨੀਮਮ ਦਿੰਦੀ ਆ। ਲਾਈਫ ਕਿਸ ਚੀਜ਼ ਦੀ ਹੁੰਦੀ ਆ? ਰੰਗ ਪੀਲਾ ਨਹੀਂ ਪਊਗਾ, ਰੰਗ ਪੀਲਾ ਨਹੀਂ ਪਊਗਾ ਜਾਂ ਰੰਗ ਪੀਲ ਆਫ ਨਹੀਂ ਹੋਊਗਾ। ਜੇ ਪੂਰੀ ਗਰਾਊਂਡ ਟੂਕੇ ਦੀ ਵਧੀਆ ਤਿਆਰ ਹੋਈ ਆ ਅਤੇ ਉੱਪਰ ਰੰਗ ਵੀ ਟੂਕੇ ਦਾ ਵਧੀਆ ਤਰੀਕੇ ਨਾਲ ਸਾਰਾ ਏ ਟੂ ਜ਼ੈੱਡ ਟੂਕੇ ਫਸਟ ਕੁਆਲਿਟੀ ਲੱਗਾ, ਕਦੀ ਰੰਗ ਪੀਲ ਆਫ ਨਹੀਂ ਹੋਊਗਾ, ਕਦੀ ਵੀ ਵਾਈਟ ਨਹੀਂ ਪਊਗਾ, ਕਰੈਕਿੰਗ ਨਹੀਂ ਆਊਗੀ ਰੰਗ ਦੇ ਵਿੱਚ। ਹਾਂਜੀ, ਔਰ ਨਾ ਹੀ ਰੰਗ ਦਾ ਕੋਈ ਸ਼ੇਡ ਫਰਕ ਹੋਊਗਾ ਬਾਕੀ ਦਾ ਬੇਸ ਦੇ ਉੱਤੇ। ਬੇਸ ਦੇ ਉੱਤੇ ਬੇਸਿਕਲੀ ਜੇ ਸਾਡਾ ਬੇਸ ਵਧੀਆ ਹੋਊਗਾ ਤੇ ਉੱਤੇ ਪੇਂਟ ਵੀ ਵਧੀਆ ਤਰੀਕੇ ਨਾਲ ਵੱਜੇਗਾ, ਦੋਨੋਂ ਪੈਰਲਰ ਚੱਲਦੀ ਆ ਕਿ ਅਸੀਂ ਪੇਂਟ ਵਧੀਆ ਮਾਰ ਦਈਏ ਤੇ ਸਰਫੇਸਰ ਵਗੈਰਾ ਹਲਕੀ ਕੁਆਲਿਟੀ ਦਾ ਵਰਤੀਏ ਫਿਰ ਕੰਮ ਵਧੀਆ ਨਹੀਂ ਹੁੰਦਾ। ਇਹ ਇੱਧਰ ਹੋਰ ਮਸ਼ੀਨ ਹੈ ਕੋਈ? ਇਹ ਵੀ ਟੂਕੇ ਦੀ ਹੈਗੀ ਆ ਪਰ ਇਹ ਅਸੀਂ ਕਹਿ ਸਕਦੇ ਹਾਂ ਕਿ ਸੈਕਿੰਡ ਕੁਆਲਿਟੀ 'ਚ ਆ ਜਾਂਦੀ ਹੈ। ਇਹ ਵੀ ਟੂਕੇ ਦੀ ਮਸ਼ੀਨ ਹੈ ਬਟ ਇਹ ਲੋਅਰ ਐਂਡ ਕਸਟਮਰ, ਜਿੱਦਾਂ ਕੋਈ ਕਹਿੰਦਾ ਕਿ ਮੈਂ ਸਸਤੀ ਗੱਡੀ ਕਰਾਉਣਾ ਚਾਹੁੰਦਾ ਹਾਂ ਪੇਂਟ, ਤੇ ਉਹਦੇ ਵਾਸਤੇ ਹੈਗੀ ਹੈ, ਉਹਦੇ ਵਾਸਤੇ, ਕਿਉਂਕਿ ਹਰ ਕੈਟਾਗਰੀ ਅਸੀਂ ਰੱਖੀ ਹੋਈ ਹੈ, ਤੁਹਾਡੇ ਕੋਲ ਸਾਰੇ ਕੈਟਾਗਰੀਜ਼ ਮਿਲ ਜਾਂਦੇ ਨੇ। ਠੀਕ ਹੈ, ਇੱਧਰ ਅਗਲੇ ਬੰਨੇ ਇਹ ਸਰ ਸਾਡੇ ਆ ਗਏ ਬਾਈਂਡਰ, ਜਿਹੜੇ ਮੈਂ ਤੁਹਾਨੂੰ ਦੱਸਿਆ ਕਿ ਟਿੰਟਰਸ ਦੇ ਵਿੱਚ ਪੈਂਦੇ ਹੈਗੇ ਆ। ਜਿੱਦਾਂ ਇਹ ਸੋਲਿਡ ਪੇਂਟ ਦਾ ਬਾਈਂਡਰ ਆ ਗਿਆ, ਇਹ ਮੈਟੈਲਿਕ ਦੇ ਆ ਗਏ, ਇਹ ਸੰਟਾਰੀ ਕਰੋਮੈਕਸ ਜਿਹੜੀ ਹੈਗੀ ਹੈ ਫਸਟ ਆ ਗਈ, ਇਹ ਡਿਕਸੌਨ ਸੈਕਿੰਡ ਦੇ ਆ ਗਏ। ਠੀਕ ਹੈ, ਇਹਨਾਂ 'ਚ ਕੀ ਫਰਕ ਹੁੰਦਾ? ਲਾਈਕ ਹੁਣ ਕੋਸਟਿੰਗ ਦੀ ਗੱਲ ਕੀਤੀ ਹੈ, ਮੰਨ ਲਓ ਹੁਣ ਕਿਸੇ ਨੇ ਸਵਿਫਟ ਕਰਾਉਣੀ ਹੈ ਜਾਂ ਕੁਛ ਵੀ ਕਰਨਾ, ਤੁਸੀਂ ਪ੍ਰਾਈਸ ਦੀ ਗੱਲ ਕੀਤੀ ਹੈ, ਠੀਕ ਹੈ, ਅਤੇ ਇਹਨਾਂ ਕਰਕੇ ਫਿਰ ਪ੍ਰਾਈਸ ਘੱਟਦੀ ਵੱਧਦੀ ਹੈ? ਹਾਂਜੀ, ਇਹਨਾਂ ਕਰਕੇ ਹੀ ਪ੍ਰਾਈਸ ਘੱਟਦੀ ਵੱਧਦੀ। ਹੁਣ ਮੈਂ ਇੱਕ ਨੋਰਮਲ ਜਿਹੀ ਐਗਜ਼ਾਮਪਲ ਦੇਣਾ ਚਾਹੂੰਗਾ ਤੁਹਾਨੂੰ ਕਿ ਤੁਸੀਂ ਇਹ ਡੱਬਾ ਦੇਖ ਸਕਦੇ ਹੈਗੇ ਹੋ, ਇਹ ਡੱਬਾ ਸੰਟਾਰੀ ਦਾ ਹੈਗਾ ਆ, ਇਹਦੀ ਤੁਸੀਂ ਪ੍ਰਾਈਸ ਦੇਖੋ 4 ਲੀਟਰ ਜਿਹੜੀ ਹੈਗੀ ਹੈ 18,116 ਰੁਪਏ ਆ। ਹੁਣ ਜੇ ਆਹੀ ਅਸੀਂ ਕੋਈ ਚੀਜ਼ ਸੈਕਿੰਡ ਦੇ ਵਿੱਚ ਲਵਾਂਗੇ ਇਹਦਾ ਆਲਟਰਨੇਟਿਵ, ਤੇ ਉਹ ਸ਼ਾਇਦ ਤੁਹਾਨੂੰ 4 ਲੀਟਰ 7,000-8,000 ਦੀ ਰੇਂਜ ਵਿੱਚ ਵੀ ਮਿਲ ਜਾਏਗਾ। ਇੰਨਾ ਫਰਕ ਆ, ਇੰਨਾ ਫਰਕ ਪੈ ਜਾਂਦਾ, ਔਰ ਲਾਈਫ ਦਾ ਵੀ ਫਰਕ ਪੈਂਦਾ ਹੈ। ਜਿਹੜੀ ਫਸਟ ਕੁਆਲਿਟੀ ਦੀ ਚੀਜ਼ ਹੈਗੀ ਹੈ ਇਸੇ ਲਈ ਅਸੀਂ 10 ਸਾਲ ਦੀ ਲਾਈਫ ਦਿੰਦੇ ਹਾਂ। ਇਹਦੀ 10 ਸਾਲ ਦੀ ਲਾਈਫ ਕਿਉਂ ਹੁੰਦੀ? ਕਿਉਂਕਿ ਇਹਦੇ 'ਚ ਜਿਹੜੇ ਕੈਮੀਕਲ ਹੁੰਦੇ ਆ ਉਹ ਪਿਓਰ ਪੇ ਹੁੰਦੇ ਆ। ਹੁਣ ਇੱਧਰ ਆ ਜਾਓ, ਇਹ ਸਾਡੇ ਹੁਣ ਅੱਗੇ ਰੇਂਜ ਆ ਗਈ ਜਿਹੜੀ ਅਸੀਂ ਕਹਿ ਸਕਦੇ ਹਾਂ ਅੱਜ ਕੱਲ੍ਹ ਟਰੈਕਟਰਾਂ ਵਾਸਤੇ, ਟਰੱਕਾਂ ਵਾਸਤੇ, ਬੱਸਾਂ ਵਾਸਤੇ ਯੂਜ਼ ਹੋ ਰਹੀ ਹੈ। ਇਹ ਆ ਗਈ ਤੁਹਾਡੀ NC ਦੀ ਰੇਂਜ। ਠੀਕ ਹੈ, ਇਹ ਹੁਣ ਇਹ NC ਪੇਂਟ ਇਹਨੂੰ ਕਿਉਂ ਕਹਿੰਦੇ? ਇਹਦੇ ਵਿੱਚ ਸਿਰ ਕੋਈ ਹਾਰਡਨਰ ਨਹੀਂ ਪੈਣਾ, ਇਹਦੇ 'ਚ ਥਿਨਰ ਪੈ ਕੇ ਇਹਨੂੰ ਪੇਂਟ ਨੂੰ ਮਾਰ ਦੇਣਾ ਆ, ਅਤੇ ਇਹ ਥੋੜ੍ਹਾ ਡਲਨੈਸ 'ਚ ਹੁੰਦਾ ਆ। ਇਸ ਤੋਂ ਉੱਤੇ ਆ ਜਾਂਦਾ ਐਸਪਾ, ਇਹ ਐਸਪਾ ਵੀ ਅੱਜ ਕੱਲ੍ਹ ਤੁਸੀਂ ਟਰਾਲੀਆਂ ਟਰੂਲੀਆਂ 'ਤੇ ਬਹੁਤ ਵੱਜ ਰਿਹਾ ਜੀ। ਇਹ ਐਸਪਾ ਵੀ ਦੋ ਤਰ੍ਹਾਂ ਦਾ ਹੁੰਦਾ ਆ, ਮਤਲਬ ਕੰਪਨੀਆਂ ਦੇ ਵਿੱਚ, ਇਹ SD ਕੰਪਨੀ ਦਾ ਵੀ ਹੈ ਸਾਡੇ ਕੋਲ, ਇਹ ਓਰਿਜਨਲ ਐਸਪਾ PPG ਦਾ ਵੀ ਹੈਗਾ ਸਾਡੇ ਕੋਲ ਪੂਰਾ, ਤੁਸੀਂ ਦੇਖ ਸਕਦੇ ਹੋ ਰੈਕ ਲੱਗਾ ਹੋਇਆ ਆ। ਠੀਕ ਹੈ, ਇਹ PPG ਨੇ ਐਸਪਾ ਨੂੰ ਸ਼ੁਰੂ ਕੀਤਾ ਸੀਗਾ। ਠੀਕ ਹੈ, ਹਾਂਜੀ, ਮਤਲਬ ਹਰੇਕ ਤਰ੍ਹਾਂ ਦਾ ਪੇਂਟ ਜਿਹੜਾ ਉਹ ਅਵੇਲੇਬਲ ਹੈਗਾ। ਹੁਣ ਅੱਜ ਕੱਲ੍ਹ ਟਰਾਲੀਆਂ ਨੂੰ ਜ਼ਿਆਦਾਤਰ ਐਸਪਾ ਹੀ ਵੱਜਦਾ ਆ, ਅਤੇ ਹੁਣ ਸਾਡੇ ਕੋਲ ਜਿੱਦਾਂ ਤੁਸੀਂ ਕਹਿ ਸਕਦੇ ਹੋ ਕਿ ਟਰੈਕਟਰਾਂ ਵਾਸਤੇ ਟੂਕੇ ਪੇਂਟ ਦੀਆਂ ਵੀ ਕਿੱਟਾਂ ਆਉਂਦੀਆਂ ਨੇ, ਜਿਹੜੇ ਮੇਰੇ ਵੀਰ ਨੇ ਜਿੱਦਾਂ ਕੋਈ ਟਰੈਕਟਰ ਪੂਰਾ ਕਰਾਉਣਾ ਆ, ਤਾਂ ਸਾਡੇ ਕੋਲ ਇਹ ਕਿੱਟਸ ਹੈਗੀਆਂ ਆ। ਜਿਹਦਾ ਪ੍ਰਾਈਸ ਰੇਂਜ ਤੁਸੀਂ ਲਗਾ ਕੇ ਚੱਲੋ ਕਿ ਕਿੱਟ ਦੇ ਵਿੱਚ ਪੂਰਾ ਟਰੈਕਟਰ ਕਰਾਉਣਾ ਚਾਹੁੰਦੇ ਆ, ਅਤੇ ਇਹ 800 ਗ੍ਰਾਮ ਪੇਂਟ ਹੁੰਦਾ, 200 ਗ੍ਰਾਮ ਹਾਰਡਨਰ ਹੁੰਦਾ, ਇਹ ਸਾਡੇ ਕੋਲ 1200 ਰੁਪਏ ਤੋਂ ਲੈ ਕੇ 1800 ਤੱਕ ਦੀ ਕਿੱਟ ਹੈਗੀ, ਡਿਪੈਂਡਿੰਗ ਅਪੋਨ ਦਾ ਕਲਰ। ਕਲਰ ਜਿੱਦਾਂ ਤੁਸੀਂ ਉਹ ਲਿਖਿਆ ਹੋਇਆ ਫਾਰਮ ਟਰੈਕ ਬਲੂ, ਹਾਂਜੀ, ਜਿੱਦਾਂ ਇਹ ਸਾਰੇ ਹੈਗੇ ਫਾਰਮ ਟਰੈਕ ਬਲੂ ਦਾ ਹੈਗਾ ਆ, ਰੇਸਿੰਗ ਬਲੂ ਹੋ ਗਿਆ, ਉਸ ਤੋਂ ਬਾਅਦ ਤੁਸੀਂ ਸਵਰਾਜ ਰੈੱਡ, ਮੈਸੀ ਰੈੱਡ, ਇਹ ਟੂਕੇ ਦੀਆਂ ਕਿੱਟਾਂ ਅਸੀਂ ਬਣਾ ਕੇ ਰੱਖੀਆਂ ਹੋਈਆਂ। ਕਿੱਟ ਤੁਸੀਂ ਕਹਿੰਦੇ ਹੋ ਮੀਨਸ ਕਿ ਸਾਰੇ ਜਿੰਨੇ ਕਲਰ ਉੱਤੇ ਲੱਗਣੇ ਆ ਸਾਰੇ ਕਲਰ ਇਹਦੇ ਵਿੱਚ ਅਵੇਲੇਬਲ ਆ? ਹਾਂਜੀ, ਇਹ ਕਿੱਟ ਦਾ ਮੈਂ ਤੁਹਾਨੂੰ ਮਤਲਬ ਸਮਝਾਉਂਦਾ, ਕਿੱਟ ਇੱਦਾਂ ਹੋਈ ਕਿ ਇਹ ਕਿੱਟ ਅਸੀਂ ਕਿਉਂ ਕਹਿੰਦੇ ਹਾਂ, ਅਸੀਂ ਕੰਬਾਈਨ ਕੀਤਾ ਹੋਇਆ ਪੇਂਟ ਦੇ ਵਿੱਚ ਹਾਰਡਨਰ ਵੀ ਪੈਣਾ ਆ ਅਤੇ ਥਿਨਰ ਵੀ ਪੈਣਾ, ਅਤੇ ਇਹ ਜਿਹੜੀ ਅਸੀਂ ਤੋਂ ਅਸੀਂ ਸਮਾਨ ਮੰਗਾਉਂਦੇ ਉਹ ਪੇਂਟ ਅਤੇ ਹਾਰਡਨਰ ਕੰਬਾਈਨ ਕਰਕੇ ਸਾਨੂੰ ਇੱਕ ਕੋਸਟ ਦਿੰਦੀ ਆ, ਜਿਹਦੇ ਕਰਕੇ ਇਹਦੇ 'ਚ ਬੈਨੀਫਿਟ ਕੀ ਹੋ ਜਾਂਦਾ ਕਿ ਜਿੱਦਾਂ ਅੱਜ ਕੱਲ੍ਹ ਟਰੈਕਟਰ ਬਹੁਤ ਸ਼ੌਂਕ ਨਾਲ ਲੋਕ ਤਿਆਰ ਕਰਾ ਰਹੇ ਆ, ਬੇਸਿਕਲੀ ਜ਼ਿਆਦਾਤਰ ਲੋਕ ਟਰੈਕਟਰ ਐਸਪਾ ਹੀ ਕਰਦੇ ਸੀ, ਹੁਣ ਟੂਕੇ ਵੀ ਕਰਨ ਲੱਗ ਪਏ, ਪਰ ਟਰੈਕਟਰ ਦੇ ਉੱਤੇ ਲੋਕ ਪਿਓਰ ਟੂਕੇ ਲਾਉਣ ਤੋਂ ਅਜੇ ਵੀ ਹਚਕ ਜਾਂਦੇ ਕਿਉਂਕਿ ਕੋਸਟ ਬਹੁਤ ਵੱਧ ਜਾਂਦੀ ਹੈ, ਜਿਹਦੇ ਕਰਕੇ ਅਸੀਂ ਇੱਕ ਆਲਟਰਨੇਟਿਵ ਵਧੀਆ ਰੰਗ ਅਤੇ ਥੋੜ੍ਹੀ ਇਕੋਨੋਮਿਕਲ ਰੇਂਜ 'ਚ ਲੈ ਕੇ ਆਏ ਹਾਂ। ਇਹਦੇ 'ਚ ਤੁਹਾਨੂੰ ਹਾਰਡਨਰ ਅਤੇ ਪੇਂਟ ਮਿਲ ਜਾਂਦਾ, ਥਿਨਰ ਤੁਹਾਨੂੰ ਐਕਸਟਰਾ ਲੈਣਾ ਪੈਂਦਾ। ਹੁਣ ਮੰਨ ਲਓ ਕਿਸੇ ਨੇ ਟਰੈਕਟਰ ਪੂਰਾ ਫਾਰਮ ਟਰੈਕ ਹੀ ਪੇਂਟ ਕਰਾਉਣਾ ਜਾਂ ਫੋਰਡ ਲਾ ਲਓ 36 ਦੀ, ਠੀਕ ਹੈ ਜੀ, ਉਹਦੀ ਕਿੰਨੀ ਕੁ ਕੋਸਟਿੰਗ ਆ ਜਾਂਦੀ ਹੈ ਇਕੱਲੇ ਪੇਂਟ ਦੀ, ਲੇਬਰ ਛੱਡਦੀ ਹੈ ਆਪਾਂ ਤੇ? ਆਈਡੀਆ ਇੱਕ ਅੰਦਾਜ਼ਾ ਦੇਖੋ, ਜੇ ਤਾਂ ਤੁਸੀਂ ਪਿਓਰ ਟੂਕੇ ਦੇ ਵਿੱਚ ਜਾਣਾ ਚਾਹੁੰਦੇ ਹੋ ਤੇ ਅੰਦਾਜ਼ਨ ਜੇ ਇਕੱਲਾ ਪੇਂਟ ਜਿਹਦੇ 'ਚ ਆਪਾਂ ਹਾਰਡਨਰ ਥਿਨਰ ਅਤੇ ਕਲੀਅਰ ਨਹੀਂ ਲਿਆਉਂਦੇ, ਤਾਂ ਉਹਦੀ ਤੁਸੀਂ ਲਾ ਕੇ ਚੱਲੋ 10,000 ਤੋਂ ਲੈ ਕੇ 16,000 ਦੇ ਵਿੱਚ ਪੇਂਟ ਦੀ ਕੋਸਟ ਆ ਸਕਦੀ ਹੈ। ਇਹ ਟੂਕੇ ਦੇ ਵਿੱਚ ਡਿਪੈਂਡਿੰਗ ਅਪੋਨ ਦਾ ਕਲਰ, ਵਾਈਟ ਕਲਰ ਹੈ ਤਾਂ ਥੋੜ੍ਹਾ ਸਸਤਾ ਪੈਂਦਾ, ਰੈੱਡ ਹੈ ਉਹ ਮਹਿੰਗਾ ਪੈਂਦਾ, ਮਟੈਲਿਕ ਆ ਗਿਆ ਅੱਜ ਕੱਲ੍ਹ ਤੁਸੀਂ ਦੇਖਿਆ ਬਲੂ ਦੇ ਵਿੱਚ ਦਾਣਾ ਉਹ ਮਹਿੰਗਾ ਪੈਂਦਾ ਹੈ, ਉਹ ਟੂਕੇ 'ਚ ਆ ਗਿਆ। ਹੁਣ ਜੇ ਤੁਸੀਂ ਆਹੀ ਸਾਡੇ ਕੋਲੋਂ ਕਿੱਟ ਲੈਣਾ ਚਾਹੁੰਦੇ ਹੋ ਤਾਂ ਇਹਦਾ ਮੈਂ ਤੁਹਾਨੂੰ ਦੱਸਿਆ ਕਿ 1 ਲੀਟਰ ਦੀ ਕਿੱਟ ਸਾਡੇ ਕੋਲ 1200 ਰੁਪਏ ਤੋਂ ਲੈ ਕੇ 1800 ਦੀ ਰੇਂਜ ਵੀ ਆ, ਜਿਹੜੀ ਇਕੋਨੋਮਿਕਲ ਹੈਗੀ ਆ। ਹੁਣ ਇੱਕ ਗੱਲ ਹੋਰ ਕਲੀਅਰ ਕਰਿਓ ਇੱਥੇ, ਆਪਾਂ ਇੱਕ ਸਵਿਫਟ ਦੀ ਐਗਜ਼ਾਮਪਲ ਲੈ ਲਈਏ, ਬਹੁਤ ਗੱਡੀ ਹੈ ਮਾਰਕੀਟ 'ਚ, ਠੀਕ ਹੈ, ਅਤੇ ਜੇ ਸਵਿਫਟ ਨੂੰ ਕਿਸੇ ਨੇ ਪੂਰਾ ਪੇਂਟ ਕਰਾਉਣਾ
ਉਹਦੀਆਂ ਕਿੱਟਾਂ ਵੀ ਹੈਗੀਆਂ, ਹੋਰ ਕਿਸੇ ਗੱਡੀ ਦੀਆਂ ਵੀ ਕਿੱਟਸ ਅਵੇਲੇਬਲ ਹੈ ਸਾਡੇ ਕੋਲ? ਹੈਗੀ ਸਾਡੇ ਕੋਲ ਸਰ, ਇੱਦਾਂ ਹੈ ਜਿੱਦਾਂ ਪੂਰੀ ਗੱਡੀ ਬੰਦਾ ਕਰਾਉਣਾ ਚਾਹੁੰਦਾ ਆ, ਅਤੇ ਜੇ ਉਹ ਕਹਿੰਦਾ ਕਿ ਸਰ ਨਹੀਂ ਮੈਂ ਫਸਟ ਦੇ ਵਿੱਚ ਨਹੀਂ ਕਰਾਉਣਾ ਚਾਹੁੰਦਾ ਕਿ ਫਸਟ ਦਾ ਰੰਗ ਮਹਿੰਗਾ ਪੈ ਰਿਹਾ, ਮੇਰਾ ਬਜਟ ਲੋ ਆ, ਤਾਂ ਸਾਡੇ ਕੋਲ ਬਣੇ ਬਣਾਏ ਸ਼ੇਡ ਵੀ ਆਉਂਦੇ ਆ, ਸਾਡੀ ਡਿਕਸੋਨ ਦੇ ਵਿੱਚ ਹੀ ਬਣੇ ਬਣਾਏ ਸ਼ੇਡਸ ਵੀ ਆਉਂਦੇ ਆ, ਹੋਰ ਕੰਪਨੀਆਂ ਨੇ ਉਹਨਾਂ 'ਚ ਵੀ ਆਉਂਦੇ ਨੇ, ਜਿਹਦੇ ਵਿੱਚ ਉਹਦਾ ਇਹ ਬੈਨੀਫਿਟ ਹੈਗਾ ਕਿ ਜਿਹੜਾ ਪੇਂਟ ਹੈਗਾ ਉਹ ਤੁਹਾਨੂੰ ਲੀਟਰ ਦੀ ਪੈਕਿੰਗ ਜਿਹੜੀ ਹੈਗੀ ਆ ਉਹ ਲਗਾ ਕੇ ਚੱਲੋ ਕਿ ਤੁਹਾਨੂੰ 1200 ਤੋਂ ਲੈ ਕੇ 2000 ਦੇ ਵਿੱਚ ਪੇਂਟ ਮਿਲ ਸਕਦਾ, ਡੱਬਾ ਬੰਦ ਬੰਦ, ਉਹਦੇ 'ਚ ਅਸੀਂ ਮੈਚਿੰਗ ਨਹੀਂ ਕਰੇਗੀ। ਓਕੇ, ਹੁਣ ਇਹਦੇ 'ਚ ਇਹ ਵੀ ਕਲੀਅਰ ਕਰਿਓ ਵੀ ਸਵਿਫਟ ਨੂੰ ਕਿੰਨੇ ਲੀਟਰ ਪੇਂਟ ਲੱਗ ਜਾਂਦਾ ਅੰਦਾਜ਼ਾ? ਅੰਦਾਜ਼ਨ ਦੇ ਦੇਖੋ ਜੀ, ਹੁਣ ਬਾਰੋ ਬਾਰ ਕਰਦੇ ਹਾਂ ਬਾਰੋ ਬਾਰ, ਹੁਣ ਸਵਿਫਟ ਪਰਲ ਵਾਈਟ ਵੀ ਆਉਂਦੀ ਹੈ, ਮਟੈਲਿਕ ਵੀ ਆਉਂਦੀ ਆ, ਅਤੇ ਸੋਲਿਡ ਵੀ ਆਉਂਦੀ ਆ, ਅਸੀਂ ਚੱਲਦੇ ਹਾਂ ਸੋਲਿਡ ਵੱਲ, ਤੁਸੀਂ ਲਾ ਲਓ ਪਲੇਨ ਵਾਈਟ ਕਲਰ ਦੇ ਵੱਲ। ਜੇ ਅਸੀਂ ਬਾਰੋ ਬਾਰ ਸਵਿਫਟ ਕਰਨਾ ਚਾਹੁੰਦੇ ਹੈਗੇ ਹਾਂ, ਅਤੇ ਜੇ ਵਧੀਆ ਤਰੀਕੇ ਨਾਲ ਕਰਨੇ ਜਾਂਦੇ ਹਾਂ, ਤਾਂ ਘੱਟੋ ਘੱਟ 1.5 ਲੀਟਰ ਤੋਂ 1.5 ਲੀਟਰ ਦੇ ਵਿੱਚ ਰੰਗ ਲੱਗਦਾ ਸਰ ਜਾਂਦਾ, ਸਰ ਜਾਂਦਾ ਬਾਰੋ ਬਾਰ। ਥੱਲੇ ਉਹਦੇ ਹੋਰ ਜਿਹੜੀਆਂ ਚੀਜ਼ਾਂ ਲੱਗਦੀਆਂ ਉਹ ਐਕਸਟਰਾ, ਉਹ ਐਕਸਟਰਾ ਸਰਫੇਸਰ, ਐਕਸਟਰਾ ਸਰਫੇਸਰ ਵੀ ਆਲਮੋਸਟ ਇੰਨਾ ਲੱਗ ਜਾਂਦਾ ਹੈ ਜੇ ਪੂਰੀ ਗੱਡੀ ਕਰਨੀ। ਠੀਕ ਹੈ, ਉਹ ਬਾਈ ਹੁਣੀ ਕੀ ਕਰ ਰਹੇ ਹੁਣ, ਪੇਂਟ ਤੋਲ ਰਹੇ ਜਾਂ ਕੀ? ਹਾਂਜੀ, ਉਹ ਪੇਂਟ ਬਣਾ ਰਹੇ ਆ, ਉਹ ਫਾਰਮੂਲੇਸ਼ਨ ਦੇ ਥਰੂ ਦੇਖ ਸਕਦੇ ਹੈਗੇ, ਜਿੱਦਾਂ ਇਹ ਇਹਨਾਂ ਨੇ ਪੇਂਟ ਬਣਾ ਰਹੇ ਆ, ਇਹ ਫਾਰਮੂਲੇਸ਼ਨ ਅਸੀਂ ਕੁਛ ਬਣਾ ਕੇ ਲਿਖੀਆਂ ਵੀ ਹੁੰਦੀਆਂ ਨੇ ਜਿਹੜੀਆਂ ਕਿ ਕਈ ਵਾਰੀ ਆਪਣੀਆਂ ਜਿਹੜੀਆਂ ਸਾਨੂੰ ਸੈਟੀਸਫਾਈਡ ਹੁੰਦੀਆਂ ਕਿ ਬਿਲਕੁਲ ਸਾਨੂੰ ਕੁਛ ਛੇੜਨ ਦੀ ਲੋੜ ਨਹੀਂ, ਅਸੀਂ ਆਪ ਬਣਾ ਕੇ ਲਿਖ ਲੈਂਦੇ, ਸੇਮ ਸ਼ੇਡ ਬਣ ਜੂ, ਸੇਮ ਸ਼ੇਡ ਬਣ ਜਾਂਦਾ। ਹੁਣ ਜਿੱਦਾਂ ਇਹ ਸ਼ੇਡ ਬਣਾਉਣ ਲੱਗੇ ਆ, ਆ ਟਿੰਟਰ ਇਹਨਾਂ ਨੇ ਇੱਥੋਂ ਦੇਖੇ ਜਾਣਾ, ਤੁਸੀਂ ਦੇਖ ਸਕਦੇ ਕੰਪਿਊਟਰਾਈਜ਼ਡ ਕੰਡਾ ਆ। ਅੱਛਾ, ਇਹ ਕੰਪਿਊਟਰਾਈਜ਼ਡ ਕੰਡਾ ਆ, ਇਹਦੇ ਉੱਤੇ ਤੁਸੀਂ ਦੇਖ ਸਕਦੇ ਉਹਨਾਂ ਨੇ ਪਰ ਗ੍ਰਾਮ ਦਾ ਵੀ ਦੱਸਣਾ, ਇਹ ਹਵਾ ਦਾ ਵੀ ਵੇਟ ਦੱਸ ਦਿੰਦਾ। ਅੱਛਾ, ਤਾਂ ਹੀ ਤੁਸੀਂ ਉਹਨੂੰ ਸ਼ੀਸ਼ੇ ਵਿੱਚ ਕਰਕੇ ਰੱਖਿਆ ਹੋਇਆ। ਹਾਂਜੀ, ਇਹ ਜੇ ਪੱਖੇ ਦੀ ਹਵਾ ਦਾ ਵੀ ਵੇਟ ਇਹਨੇ ਵਿੱਚ ਪਾ ਦੇਣਾ। ਠੀਕ ਹੈ, ਅਤੇ ਜਿੱਦਾਂ ਹੁਣ ਤੁਸੀਂ ਆਹ ਦੇਖੋ, ਮੈਂ ਤੁਹਾਨੂੰ ਛੋਟਾ ਜਿਹਾ ਦੱਸਦਾ, ਜਿੱਦਾਂ 540 ਲੀਟਰ ਦੀ ਆ, ਇੱਕ ਨੰਬਰ ਮਤਲਬ 540 ਪੈਣਾ ਆ, ਅਤੇ ਇਹਦੇ ਵਿੱਚ ਅਸੀਂ ਜੇ 100 ਗ੍ਰਾਮ ਬਣਾਉਣਾ ਉੱਥੇ 100 ਗ੍ਰਾਮ ਭਰ ਦੇਣਾ ਆ, ਅਤੇ ਇਹਦੇ ਹਿਸਾਬ ਨਾਲ ਪਾਈ ਜਾਣਾ ਆ, ਅਤੇ 100 ਗ੍ਰਾਮ ਪੇਂਟ ਬਣ ਜਾਣਾ। ਅੱਛਾ, ਇੱਦਾਂ ਆ, ਇਹ ਟਿੰਟਰ ਇਸ 'ਚੋਂ ਪੈਣੇ ਆ ਅਤੇ ਰੰਗ ਬਣਨਾ। ਚਲੋ, ਐਗਜੈਕਟ ਜਿੱਦਾਂ ਹੁਣ ਕੰਪਨੀਆਂ ਯੂਜ਼ ਕਰਦੀਆਂ, ਤੁਸੀਂ ਉਹ ਸਿਸਟਮ ਸਾਰਾ ਤੁਹਾਡੇ ਕੋਲ ਇੱਥੇ ਹੈਗਾ, ਉਹੀ ਬਣ ਰਿਹਾ। ਇਹ ਹੁਣ ਸੈਕਿੰਡ ਦੀ ਮਸ਼ੀਨ ਆ। ਠੀਕ ਹੈ, ਕੁਛ ਹੋਰ ਪਾਉਣ ਲੱਗਿਆ? ਇਹ ਟਿੰਟਰ ਹੀ ਪੈ ਰਿਹਾ ਜੀ, ਇਹ ਟਿੰਟਰ ਪੈ ਰਿਹਾ ਆ। ਓਕੇ, ਠੀਕ ਹੈ। ਇਹ ਟਿੰਟਰ ਪੈ ਕੇ ਇਹਨੇ ਬੇਸਿਕਲੀ 6-7 ਟਿੰਟਰ ਪੈਂਦੇ ਆ, ਫਿਰ ਬਾਈਂਡਰ ਪੈਂਦਾ ਹੈ, ਅਤੇ ਫਿਰ ਰੰਗ ਕੰਪਲੀਟ ਹੁੰਦਾ। ਇਹ ਫਾਰਮੂਲੇਸ਼ਨ 'ਚ ਹੁੰਦੀਆਂ, ਸਾਡੀ ਕੰਪਨੀ ਹੀ ਸਾਨੂੰ ਦਿੰਦੀ ਹੈ। ਠੀਕ ਹੈ, ਅਤੇ ਦੋਸਤੋ, ਉਮੀਦ ਹੈ ਕਿ ਤੁਹਾਨੂੰ ਇਹ 'ਚ ਇਨਫੋਰਮੇਸ਼ਨ ਮਿਲ ਰਹੀ ਹੋਊਗੀ ਬੜੇ ਕਲੀਅਰਲੀ ਬਾਈ ਹੁਣੀ ਦੇ ਰਹੇ ਨੇ, ਅਤੇ ਮੈਨੂੰ ਪਤਾ ਆਪਾਂ ਹਰੇਕ ਦੇ ਕੁਐਸਚਨ ਨਹੀਂ ਕਲੀਅਰ ਕਰ ਸਕਦੇ, ਉਹਦੇ ਲਈ ਤੁਸੀਂ ਕਾਲ ਵੀ ਕਰ ਸਕਦੇ ਹੋ, ਨੰਬਰਸ ਥੱਲੇ ਚੱਲ ਰਹੇ ਨੇ। ਹੁਣ ਇੱਕ ਗੱਲ ਮੈਨੂੰ ਕਲੀਅਰ ਕਰਿਓ, ਠੀਕ ਹੈ, ਇਹ ਜਿਹੜੇ ਪੇਂਟਸ ਨੇ, ਜੇ ਕਿਸੇ ਨੂੰ ਚਾਹੀਦੇ ਹੈ, ਮੰਨ ਲਓ ਹੁਣ ਕੋਈ ਪਠਾਨਕੋਟ ਬੈਠਾ ਹੈ, ਲੁਧਿਆਣੇ ਬੈਠਾ ਹੈ, ਚੰਡੀਗੜ੍ਹ ਬੈਠਾ ਹੈ, ਠੀਕ ਹੈ, ਕੋਈ ਚਾਹੁੰਦਾ ਕਿ ਤੁਹਾਡਾ ਤੁਸੀਂ ਆਪਾਂ ਉੱਥੇ ਤੁਹਾਨੂੰ ਪ੍ਰੋਵਾਈਡ ਵੀ ਕਰ ਦਿੰਦੇ ਹੋ? ਹਾਂਜੀ ਹਾਂਜੀ, ਅਸੀਂ ਉਹਨਾਂ ਨੂੰ ਉੱਥੇ ਵੀ ਪ੍ਰੋਵਾਈਡ ਕਰ ਦਿੰਦੇ ਹਾਂ। ਜਿੱਦਾਂ ਜੇ ਕਿਸੇ ਨੇ ਪੂਰੀ ਕਾਰ ਕਰਾਉਣੀ ਹੈ, ਫਿਰ ਤਾਂ ਉਹਦੇ ਲਈ ਸੌਖਾ, ਉਹ ਸਾਨੂੰ ਆਪਣਾ ਆਰਸੀ ਤੋਂ ਕਲਰ ਕੋਡ ਦੱਸ ਸਕਦਾ ਆ, ਸਾਡੇ ਨਾਲ ਫੋਨ 'ਤੇ ਗੱਲ ਕਰ ਸਕਦਾ, ਅਸੀਂ ਗੂਗਲ ਪੇ ਤੋਂ ਵੀ ਪੇਮੈਂਟ ਲੈ ਲੈਂਦੇ ਹਾਂ, ਨੈਫਟ ਵੀ ਲੈ ਲੈਂਦੇ ਹੈਗੇ, ਸਾਨੂੰ ਪੇਮੈਂਟ ਹੋ ਜਾਊਗੀ, ਅਸੀਂ ਉੱਥੇ ਵੀ ਰੰਗ ਪਹੁੰਚਾ ਦਿੰਦੇ ਹਾਂ, A to Z ਸਰਫੇਸਰ, ਪੇਂਟ, ਸਭ ਕੁਝ ਪਹੁੰਚਾ ਦਿੰਦੇ। ਇਹਦੇ 'ਚ ਕੋਈ ਪੇਂਟ ਸੁੱਕਣ ਵਾਲਾ ਜਾਂ ਕੋਈ ਇਦਾਂ ਦਾ ਸਿਸਟਮ ਤਾਂ ਨਹੀਂ ਹੁੰਦਾ? ਨਹੀਂ, ਜਦੋਂ ਅਸੀਂ ਦੇਖੋ ਪੇਂਟ ਹਾਰਡਨਰ ਦੀ ਇੱਕ ਸ਼ੈਲਫ ਲਾਈਫ ਹੁੰਦੀ ਹੈ, ਪਰ ਅਸੀਂ ਜੇ ਉਹਨੂੰ ਐਲੂਮੀਨੀਅਮ ਦੇ ਡੱਬੇ 'ਚ ਰੱਖਾਂਗੇ ਫਿਰ ਛੇਤੀ ਨਹੀਂ ਸੁੱਕਦਾ, ਜਦੋਂ ਅਸੀਂ ਪਲਾਸਟਿਕ ਦੇ ਡੱਬੇ 'ਚ ਪਾ ਦਿੰਦੇ ਹਾਂ ਫਿਰ ਸੁੱਕ ਜਾਂਦਾ, ਫਿਰ ਸੁੱਕ ਜਾਂਦਾ। ਜਿਵੇਂ ਕਿ ਬਾਈ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲਾਈਕ ਐਲੂਮੀਨੀਅਮ ਦਾ ਡੱਬਾ, ਠੀਕ ਹੈ, ਅਸੀਂ ਇਹਦੇ ਵਿੱਚ ਹੀ ਪਾਈਦਾ ਹੈ, ਪਾਈ ਜਾਂਦੇ ਹਾਂ, ਠੀਕ ਹੈ। ਅਤੇ ਆਪਾਂ ਇੱਥੇ ਕਰਦਾ ਵੀ ਆਪਾਂ ਦਿਖਾ ਸਕਦੇ ਹਾਂ ਵੀ ਆਪਣੇ ਕੋਲ ਕੀ ਹੈ, ਇਹ ਕੀ ਚੀਜ਼ਾਂ ਨੇ? ਹੁਣ ਤੁਹਾਨੂੰ ਮੈਂ ਇਹ ਚੀਜ਼ਾਂ, ਇਹ ਸਰਫੇਸਰ ਆ ਜਿਹੜੀ, ਹੁਣ ਆਪਣੀ ਪੇਂਟ ਦੀ ਤਾਂ ਗੱਲ ਹੋ ਗਈ, ਹੁਣ ਇਹਦੇ ਵਿੱਚ ਅਸੀਂ ਟੂਕੇ ਦੀ ਥੱਲੇ ਗਰਾਊਂਡ ਬਣਾਉਂਦੇ ਹਾਂ, ਉਹ ਸਰਫੇਸਰ ਤੋਂ ਗਰਾਊਂਡ ਬਣਦੀ ਆ, ਜਦੋਂ ਡੈਂਟਿੰਗ ਹੁੰਦੀ ਆ, ਡੈਂਟਿੰਗ ਤੋਂ ਬਾਅਦ ਬੋਡੀ ਫਿਲਰ ਲੱਗਦਾ, ਬੋਡੀ ਫਿਲਰ ਤੋਂ ਬਾਅਦ ਪਲਿਸਟਰ ਪੱਟੀ ਵੀ ਲੱਗਦੀ ਹੈਗੀ ਹੈ, ਔਰ ਆਫਟਰ ਦੈਟ ਸਰਫੇਸਰ ਲੱਗਣਾ ਆ, ਇਹ ਸਾਰੀ ਗਰਾਊਂਡ ਹੁੰਦੀ ਆ, ਮੈਂ ਤੁਹਾਨੂੰ ਸ਼ੋਰਟ ਟਰਮ 'ਚ ਬੇਸਿਕਲੀ ਦੱਸ ਸਕਦਾ। ਇਹ ਹੁਣ ਸਰਫੇਸਰ ਆ, ਇਹ ਸਾਡੇ ਕੋਲ ਅਪਰੂਵਡ ਸਰਫੇਸਰ ਨੇ, ਜਿੱਦਾਂ ਰੋਬੈਲੋ ਆ, ਵਧੀਆ ਕੰਪਨੀ ਹੈਗੀ ਆ, ਇਹ ਏਜੰਸੀਆਂ ਵੀ ਯੂਜ਼ ਕਰਦੀਆਂ, ਨੈਰੋ ਲੈਗ ਦੇ ਸਰਫੇਸਰ, ਇਹ ਟੂਕੇ ਦੇ ਸਰਫੇਸਰ ਆ, ਇਹਦੇ ਵਿੱਚ ਵੀ ਹਾਰਡਨਰ ਵੀ ਪੈਣਾ ਆ ਅਤੇ ਥਿਨਰ ਵੀ ਪੈਣਾ ਆ। ਹੁਣ 1K ਦਾ ਵੀ ਸਰਫੇਸਰ ਆਉਂਦਾ ਜਿਹਦੇ 'ਚ ਹਾਰਡਨਰ ਨਹੀਂ ਪੈਂਦਾ, 2K ਦੇ ਵਿੱਚ ਹਾਰਡਨਰ ਅਤੇ ਥਿਨਰ ਦੋਨੋਂ ਪੈਂਦੇ, ਦੋਨੋਂ ਚੀਜ਼ਾਂ। ਹਾਂਜੀ, ਔਰ ਇਹ ਗਰਾਊਂਡ ਤਿਆਰ ਹੁੰਦੀ ਹੈ, ਇਹ ਫਸਟ ਕੁਆਲਿਟੀ ਦੇ ਜਿਹੜੇ ਸਰਫੇਸਰ ਸਾਡੇ ਕੋਲ, ਸਾਡੇ ਕੋਲ ਸਾਡੀ ਡਿਊਪੋਂਟ ਕੰਪਨੀ ਦਾ ਵੀ ਸਰਫੇਸਰ ਹੈਗਾ ਹੈ, ਉਹ ਥੋੜ੍ਹਾ ਇਹਨਾਂ ਤੋਂ ਹੋਰ ਮਹਿੰਗਾ ਆ, ਜਿਹੜੀਆਂ ਕਿ ਜ਼ਿਆਦਾਤਰ ਏਜੰਸੀਆਂ ਹੀ ਸਾਡੇ ਤੋਂ ਲੈਂਦੀਆਂ। ਇਹ ਸਕੂਟਰ ਵੀ ਆਪਦਾ ਕੀਤਾ ਹੋਇਆ? ਇਹ ਆਪਣਾ ਤਿਆਰ ਕੀਤਾ ਹੋਇਆ ਭਾਈ, ਇਹ ਯਾਦਗਾਰ ਆ ਆਪਣੇ ਬਜ਼ੁਰਗਾਂ ਦੀ, ਪੁਰਾਣਾ ਤਿਆਰ ਕੀਤਾ ਹੋਇਆ। ਹਾਂਜੀ, ਇਹ ਪਰਲ ਵਾਈਟ ਕਲਰ ਦੇ ਵਿੱਚ ਅਸੀਂ ਕੀਤਾ ਆ, ਇਹ ਪੂਰਾ ਪਰਲ ਵਾਈਟ ਹੈਗਾ ਆ, ਪੂਰਾ ਤਿਆਰ ਕੀਤਾ ਸੀਗਾ ਆਪਾਂ। ਠੀਕ ਹੈ, ਚਲੋ ਆਪਾਂ ਉੱਧਰ ਗਰਾਜ ਦਿਖਾ ਦਿੰਦੇ ਹਾਂ ਆਪਣਾ। ਹਾਂਜੀ ਹਾਂਜੀ, ਦੋਸਤੋ, ਇਹ ਨਾਲ ਹੀ ਇਹਨਾਂ ਦਾ ਇੱਥੇ ਲਾਈਕ ਉਹ ਹੈਗਾ ਵਰਕਸ਼ਾਪ। ਅੱਛਾ, ਹੁਣ ਬਾਈ ਆਪਾਂ ਇੱਥੋਂ ਹੀ
ਹੁਣ ਇਹ ਪੀਸ ਜਿੱਦਾਂ ਡੈਂਟਿੰਗ ਹੋ ਗਈ ਆ ਆਫਟਰ ਮਾਰਕੀਟ ਸਾਰੇ ਡੈਂਟਿੰਗ ਹੀ ਕਰਾਉਂਦੇ ਕੋਈ ਨਵਾਂ ਪੀਸ ਨਹੀਂ ਪਾਉਂਦਾ ਏਜੰਸੀਆਂ ਨਵਾਂ ਪੀਸ ਤਾਂ ਪਾ ਦਿੰਦੀਆਂ ਉਹਨਾਂ ਕੋਲ ਟਾਈਮ ਘੱਟ ਹੁੰਦਾ ਸੋ ਇਸ ਲਈ ਇੱਦਾਂ ਬੋਡੀ ਫਿਲਰ ਲੱਗਦਾ ਬੋਡੀ ਫਿਲਰ ਤੋਂ ਬਾਅਦ ਪਲਿਸਟਰ ਪੱਟੀ ਲੱਗਦੀ ਆ ਆਫਟਰ ਦੈਟ ਸਰਫੇਸਰ ਲੱਗਦਾ ਸਰਫੇਸਰ ਤੋਂ ਬਾਅਦ ਮਜਾਈ ਹੁੰਦੀ ਆ ਮਜਾਈ ਜਿਹੜੀ ਆਪਾਂ ਰੇਗਮਾਰ ਦੇ ਨਾਲ ਉਹਨੂੰ ਪਲੇਨ ਕਰਨ ਵਾਸਤੇ ਕਰਦੇ ਜਦੋਂ ਪੂਰਾ ਸਮੂਥ ਹੋ ਜਾਂਦਾ ਆਫਟਰ ਦੈਟ ਪੇਂਟ ਵੱਜਦਾ ਪੇਂਟ ਵੱਜਦਾ ਅੱਛਾ ਹੁਣ ਇੱਕ ਗੱਲ ਹੋਰ ਦੱਸਿਓ ਜਿਹੜੇ ਕਈ ਵਾਰੀ ਮੈਂ ਵੀ ਮੋਸਟਲੀ ਲੋਕਾਂ ਦੇ ਦੇਖਿਆ ਕਿ ਇੱਥੇ ਪਾਪੜੀ ਬਣ ਜਾਂਦੀ ਆ ਪੇਂਟ ਦੀ ਜਾਂ ਕੁਛ ਬਣ ਜਾਂਦੀ ਉਹਦਾ ਕੀ ਰੀਜ਼ਨ ਹੁੰਦਾ ਉਹਦਾ ਰੀਜ਼ਨ ਇੱਕ ਮਾੜਾ ਪੇਂਟ ਵੱਜਾ ਹੁੰਦਾ ਜਾਂ ਕੀ ਹੁੰਦਾ ਕਿ ਮਾੜੀ ਉਹਦੀ ਗਰਾਊਂਡ ਹੁੰਦੀ ਹੈ ਗਰਾਊਂਡ ਹੁੰਦੀ ਹੈ ਕਿਉਂਕਿ ਜਦੋਂ ਥੱਲੜੀ ਗਰਾਊਂਡ ਆ ਜਿਹਦੇ ਉੱਤੇ ਪੇਂਟ ਨੇ ਟਿਕਣਾ ਆ ਜੇ ਉਹ ਗਰਾਊਂਡ ਅਸੀਂ ਤੁਸੀਂ ਲਗਾ ਲਓ ਕਿ ਐਨਸੀ ਪੱਟੀ ਨਾਲ ਤਿਆਰ ਕਰ ਲਈ ਜਾਂ ਅਸੀਂ ਗਰਾਊਂਡ ਜਿਹੜੀ ਹੈਗੀ ਆ ਸਰਫੇਸਰ ਬੰਨ ਕੇ ਤਾਂ ਲਾ ਦਿੱਤਾ ਇੱਕ ਕੰਮ ਹੋ ਸਕਦਾ ਇਹਦੀ ਸਿਰ ਹਾਰਡਨਰ ਦੀ ਰੇਸ਼ੋ ਹੁੰਦੀ ਆ ਹੁਣ ਜੇ ਅਸੀਂ ਸਰਫੇਸਰ ਮੰਨ ਲਓ ਕਈ ਕਹਿੰਦੇ ਅਸੀਂ ਟੂਕੇ ਦਾ ਲਾਇਆ ਤਾਂ ਵੀ ਪੇਂਟ ਫੱਟ ਗਿਆ ਹੁਣ ਜੇ 1 ਲੀਟਰ ਦੇ ਵਿੱਚ 250 ਗ੍ਰਾਮ ਹਾਰਡਨਰ ਪੈਣਾ ਐਗਜ਼ਾਮਪਲ ਆ ਅਤੇ ਕਿਸੇ ਨੇ ਜੇ 200 ਪਾ ਦਿੱਤਾ ਜਾਂ 300 ਵੀ ਪਾ ਦਿੱਤਾ ਤਾਂ ਉਹਦਾ ਰਿਐਕਸ਼ਨ ਨਹੀਂ ਹੋਣਾ ਉਹ ਹਾਰਡਨੈਸ ਨਹੀਂ ਆਉਣੀ ਤਾਂ ਕੱਲ੍ਹ ਨੂੰ ਪੇਂਟ ਕਰੈਕ ਹੋ ਸਕਦਾ ਬੜੀ ਟੈਕਨੀਕਲ ਚੀਜ਼ਾਂ ਨੇ ਬਾਈ ਇਹ ਹੈ ਨਾ ਤੁਸੀਂ ਐਕਸਪਰਟ ਹੋ ਤਾਂ ਹੀ ਤੁਹਾਨੂੰ ਮੈਂ ਪੁੱਛੀ ਵੀ ਜਾਣਾ ਮੇਰੇ ਵਿਊਅਰਸ ਨੂੰ ਪਤਾ ਲੱਗ ਜੂ ਹਾਂਜੀ ਇਹ ਪਜੈਰੋ ਕਾਰ ਆਈ ਹੈ ਜੀ ਸਾਡੇ ਕੋਲ ਇਹਦਾ ਪੂਰਾ ਆਪਾਂ ਫਰੰਟ ਬੰਪਰ ਤੇ ਸਾਈਡ ਦੇ ਫੈਂਡਰ ਜਿਹੜੇ ਹੈਗੇ ਉਹ ਪੇਂਟ ਕਰਨੇ ਹੈਗੇ ਆ ਪਰ ਸਾਰਿਆਂ ਨਾਲੋਂ ਪਹਿਲਾਂ ਮੈਨੂੰ ਇੱਕ ਚੀਜ਼ ਕਲੀਅਰ ਕਰੋ ਇੱਥੇ ਹਾਂਜੀ ਮੋਸਟਲੀ ਮੈਂ ਦੇਖਿਆ ਹੈ ਕਿ ਕਹਿੰਦੇ ਹੁੰਦੇ ਆ ਕਿ ਪੇਂਟ ਵਾਲਾ ਬੂਥ ਜਿੰਨਾ ਚਿਰ ਨਹੀਂ ਹੈਗਾ ਉਹਨਾਂ ਚਿਰ ਪੇਂਟ ਕਾਮਯਾਬ ਨਹੀਂ ਦੇਖੋ ਪੇਂਟ ਬੂਥ ਬਹੁਤ ਵਧੀਆ ਚੀਜ਼ ਆ ਅੱਜ ਕੱਲ੍ਹ ਇਲੈਕਟ੍ਰੀਕਲ ਪੇਂਟ ਬੂਥ ਵੀ ਆ ਗਏ ਆ ਮੇਨ ਗੱਲ ਇਹ ਕਿ ਪੇਂਟ ਬੂਥ ਦੇ ਵਿੱਚ ਵੱਜਦਾ ਆ ਪਰ ਮੇਨ ਕਾਰੀਗਰ ਦੇ ਉੱਤੇ ਵੀ ਡਿਪੈਂਡ ਕਰਦਾ ਜਿਹੜਾ ਸਾਡਾ ਪੇਂਟਰ ਹੈਗਾ ਉਹ ਟ੍ਰੇਨਡ ਹੈ ਕਿ ਨਹੀਂ ਹੈ ਦੂਸਰੀ ਗੱਲ ਇੱਕ ਆ ਹੈਗੀ ਆ ਪੇਂਟ ਬੂਥ ਦਾ ਕੀ ਹੁੰਦਾ ਆ ਉਹ ਤੁਹਾਡੀ ਡਸਟ ਜਿਹੜੀ ਆ ਉਹ ਫਿਲਟਰਸ ਦੇ ਵਿੱਚ ਲੈ ਆਉਂਦਾ ਪਰ ਜੇ ਸਾਡੇ ਕੋਲ ਇੱਕ ਇਨਕਲੋਜ਼ ਸਰਫੇਸ ਹੈਗੀ ਆ ਅਤੇ ਜਿਹਦੇ ਵਿੱਚ ਮਤਲਬ ਆਪਣੀ ਹਵਾ ਨਹੀਂ ਚੱਲ ਰਹੀ ਮਿੱਟੀ ਨਹੀਂ ਉੱਡ ਰਹੀ ਹੈਗੀ ਅਤੇ ਇੱਕ ਇਨਕਲੋਜ਼ ਸਰਵਿਸ ਵੀ ਇੱਕ ਪੇਂਟ ਬੂਥ ਵਾਂਗੂ ਯੂਜ਼ ਹੋ ਜਾਂਦਾ ਮਤਲਬ ਸੇਮ ਗੱਲ ਬਾਈ ਮੈਂ ਤੁਹਾਨੂੰ ਮੈਂ ਵੀ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਲਾਈਕ ਪੇਂਟ ਬੂਥ ਮੈਂ ਮੰਨਦਾ ਬਹੁਤ ਸਾਰੇ ਲੋਕਾਂ ਨੂੰ ਹੁੰਦਾ ਜੀ ਦੇਖੋ ਪੇਂਟ ਬੂਥ ਹੈ ਨਹੀਂ ਉਹ ਪੇਂਟ ਵਧੀਆ ਨਹੀਂ ਕਰਦਾ ਕੰਪਨੀਆਂ 'ਚ ਪੇਂਟ ਬੂਥ ਲੱਗੇ ਹੁੰਦੇ ਆ ਉਹਦਾ ਜਵਾਬ ਵੀ ਮੈਂ ਵੀ ਤੁਹਾਨੂੰ ਦੇ ਦਿੰਦਾ ਠੀਕ ਹੈ ਕਿਉਂਕਿ ਚਲੋ ਜੇ ਇੰਨਾ ਕੁ ਐਕਸਪੀਰੀਅੰਸ ਮੇਰਾ ਵੀ ਹੋ ਗਿਆ ਗਰਾਜਾਂ 'ਚ ਜਾ ਕੇ ਜਾਂ ਏਜੰਸੀਆਂ 'ਚ ਜਾ ਕੇ ਚਲੋ ਬਾਈ ਹੁਣੀ ਦੇ ਪ੍ਰੋਫੈਸ਼ਨਲ ਨੇ ਬਾਈ ਨੇ ਜਿਵੇਂ ਗੱਲ ਕੀਤੀ ਕਿ ਇੱਕ ਬੰਦ ਕਮਰਾ ਵੀ ਇੱਕ ਪੇਂਟ ਬੂਥ ਹੀ ਹੁੰਦਾ ਠੀਕ ਹੈ ਉਹਦੇ 'ਚ ਕੋਈ ਗੱਲ ਨਹੀਂ ਪੇਂਟ ਬੂਥ ਸਾਨੂੰ ਕਿਉਂ ਚਾਹੀਦਾ ਹੁੰਦਾ ਕਿਉਂਕਿ ਜਿੱਥੇ ਕਿ ਲਾਈਕ ਕੋਈ ਡਸਟ ਪੇਂਟ ਕਰਦਿਆਂ ਹੋਇਆਂ ਕੋਈ ਪਾਰਟੀਕਲ ਉਹਦੇ ਵਿੱਚ ਪੇਂਟ 'ਚ ਨਾ ਜਾਵੇ ਦੈਟਸ ਵਾਈ ਕਿ ਉਹ ਹੁੰਦਾ ਇੱਕ ਉਹਨੂੰ ਸੁਕਾਉਣ ਵਾਸਤੇ ਵੀ ਉਹ 'ਚ ਹੁੰਦਾ ਉਹ ਟੈਕਨੋਲੋਜੀ ਲੇਟੈਸਟ ਆ ਗਈ ਪਹਿਲੀਆਂ 'ਚ ਇੱਦਾਂ ਨਹੀਂ ਹੁੰਦਾ ਸੀ ਮੈਂ ਤੁਹਾਨੂੰ ਦੱਸਦਾ ਪੇਂਟ ਬੂਥ ਦੇ ਵਿੱਚ ਕੀ ਹੈ ਇੱਕ ਫਿਲਟਰ ਲੱਗੇ ਆ ਇਲੈਕਟ੍ਰੀਕਲੀ ਉਹ ਹਵਾ ਫਿਲਟਰਸ ਖਿੱਚ ਰਹੀ ਹੈ ਅਤੇ ਉਹਦੇ 'ਚੋਂ ਡਸਟ ਖਿੱਚ ਦਿੰਦੀ ਹੈ ਪਰ ਬਾਈ ਕਈ ਵਾਰੀ ਕੀ ਹੁੰਦਾ ਪੇਂਟ ਬੂਥ ਦੇ ਵਿੱਚ ਵੀ ਜੇ ਕੋਈ ਫਿਲਟਰ ਪੁਰਾਣਾ ਲੱਗਾ ਆ ਤਾਂ ਵੀ ਡਸਟ ਆ ਜਾਂਦੀ ਹੈ ਹੁਣ ਜੇ ਕੋਈ ਬੰਦਾ ਸੜਕ 'ਤੇ ਰੰਗ ਮਾਰ ਰਿਹਾ ਅਤੇ ਉੱਥੇ ਤਾਂ ਦੇਖੋ ਡਸਟ ਆਉਣੀ ਆਉਣੀ ਜੇ ਕੋਈ ਇਨਕਲੋਜ਼ ਸਰਫੇਸ ਹੈਗੀ ਹੈ ਔਰ ਤੁਸੀਂ ਪੇਂਟ ਬਿਲਕੁਲ ਦੇਖ ਰਹੇ ਹੋ ਕਿ ਹਵਾ ਨਹੀਂ ਚੱਲ ਰਹੀ ਹੈਗੀ ਹੁਣ ਤੁਸੀਂ ਮੀਨੇ ਵਿੱਚ ਪੇਂਟ ਮਾਰੋਗੇ ਤਾਂ ਪੇਂਟ ਖਰਾਬ ਹੋਣਾ ਹੀ ਹੋਣਾ ਦੂਸਰੀ ਗੱਲ ਮੈਂ ਤੁਹਾਡੇ ਵਿਊਅਰਸ ਨੂੰ ਆਹ ਵੀ ਦੱਸਣਾ ਚਾਹੁੰਦਾ ਜਦੋਂ ਅਸੀਂ ਕਿਸੇ ਪੇਂਟ ਬੂਥ 'ਚ ਕੰਮ ਕਰਾਉਂਦੇ ਉਹਦੀ ਕੋਸਟਿੰਗ ਵੀ ਵੱਧ ਜਾਂਦੀ ਮੈਂ ਵੀ ਕਹਿਣ ਲੱਗਾ ਮੈਂ ਕਲੀਅਰ ਕਰ ਦਿੰਦਾ ਇਸ ਚੀਜ਼ ਬਾਈ ਉਹਦੇ ਨਾਲ ਕੋਸਟਿੰਗ ਦਾ ਫਰਕ ਤਾਂ ਪੈਣਾ ਹੀ ਪੈਣਾ ਹੈ ਠੀਕ ਹੈ ਕਿਉਂਕਿ ਬਹੁਤ ਜ਼ਿਆਦਾ ਪੈਣਾ ਕਿਉਂਕਿ ਉਹਨੇ ਉਹਦਾ ਚੱਲਣਾ ਇਲੈਕਟ੍ਰੀਸਿਟੀ ਪੇਂਟ ਬੂਥ ਕਿਹੜਾ ਸਸਤੇ ਨੇ ਬਹੁਤ ਮਹਿੰਗੇ ਨੇ ਉਹ ਵੀ ਠੀਕ ਹੈ ਇੱਕ ਤਾਂ ਬਿਜਲੀ ਯੂਜ਼ ਹੁੰਦੀ ਭਾਜੀ ਫਿਰ ਉਹਦੇ 7 ਪਾਕਟ 8 ਪਾਕਟ ਫਿਲਟਰ ਯੂਜ਼ ਹੋਣੇ ਫਲੋਰ ਫਿਲਟਰ ਯੂਜ਼ ਹੋਣੇ ਜਿਨ੍ਹਾਂ ਦੀ ਹਜ਼ਾਰਾਂ ਦੇ ਵਿੱਚ ਕੋਸਟਿੰਗ ਆ ਪਰ ਚਲੋ ਆਪਾਂ ਇਹ ਨਹੀਂ ਕਹਿੰਦੇ ਕਿ ਪੇਂਟ ਬੂਥ ਨਹੀਂ ਕਰਾਉਣਾ ਚਾਹੀਦਾ ਜਿਹਦਾ ਬਜਟ ਹੈ ਜਿਹਦੇ ਐਫਰਟਸ ਨੇ ਉਹ ਕਰਾ ਸਕਦਾ ਠੀਕ ਹੈ ਬਟ ਜਿੱਦਾਂ ਹੁਣ ਬਾਈ ਹੁਣਾਂ ਨੇ ਇੱਥੇ ਕਰਟਨਸ ਲਾਏ ਹੋਏ ਨੇ ਪਰਦੇ ਲਾਏ ਹੋਏ ਨੇ ਸ਼ਟਰ ਲੱਗਿਆ ਹੋਇਆ ਠੀਕ ਹੈ ਉਹਨੂੰ ਬੰਦ ਕਰਕੇ ਇਹ ਪ੍ਰੋਪਰ ਇਹਨੂੰ ਵੀ ਇੱਕ ਪੇਂਟ ਬੂਥ ਬਣਾ ਕੇ ਕਰਾ ਸਕਦੇ ਉਹ ਵਿੱਚ ਗਲਤ ਗੱਲ ਨਹੀਂ ਹਾਂਜੀ ਮਤਲਬ ਸਾਨੂੰ ਤਾਂ ਸਰ ਦੇਖੋ ਕਿ ਆਪਾਂ ਕੁਆਲਿਟੀ ਦੇਣੀ ਆ ਉਹ ਕੁਆਲਿਟੀ ਕਿਸ ਤਰੀਕੇ ਨਾਲ ਦੇਣੀ ਹੈ ਅਤੇ ਰੇਂਜ ਵੀ ਪ੍ਰਾਈਸ ਘੱਟ ਰੱਖਣਾ ਆ ਉਹ ਫਿਰ ਆਪਾਂ ਨੂੰ ਆਪਣੇ ਹਿਸਾਬ ਨਾਲ ਚੱਲਣਾ ਪੈਂਦਾ ਹੁਣ ਇਹ ਕੀ ਕਰ ਰਹੇ ਹੋ ਇਹ ਹੁਣ ਸਰ ਦੇਖੋ ਇਹ ਸਾਰੀ ਗੱਡੀ ਦੀ ਮਾਸਕਿੰਗ ਹੋ ਰਹੀ ਆ ਹੁਣ ਇਹਦਾ ਬੰਪਰ ਪੂਰਾ ਪੇਂਟ ਹੋਣਾ ਆ ਅਤੇ ਫੈਂਡਰ ਜਿਹੜੇ ਹੈਗੇ ਆ ਉਹਦੀ ਹਲਕੀ ਹਲਕੀ ਟੱਚਿੰਗ ਸੀਗੀ ਠੀਕ ਹੈ ਅਤੇ ਇਹ ਹੁਣ ਤੁਸੀਂ ਦੇਖ ਸਕਦੇ ਹੋ ਪੂਰੀ ਕਾਰ OPS ਰੋਲ ਦੇ ਨਾਲ ਆਪਾਂ ਮਾਸਕ ਕੀਤੀ ਹੈ ਕਿ ਕੋਈ ਵੀ ਕੱਟ ਨਾ ਪਵੇ ਗੱਡੀ 'ਤੇ ਹੁਣ ਇੱਕ ਚੀਜ਼ ਵਿੱਚ ਹੋਰ ਦੱਸ ਦਿੰਦੇ ਕਿ ਮੋਸਟਲੀ ਲੋਕਾਂ ਨੇ ਅਖਬਾਰ ਲਾਈ ਹੁੰਦੀ ਆ ਹਾਂਜੀ ਠੀਕ ਹੈ ਦੇਖੋ ਕਿਤੇ ਨਾ ਕਿਤੇ ਅਖਬਾਰਾਂ ਲਾਉਣੀਆਂ ਪੈਂਦੀਆਂ ਆ ਏਜੰਸੀਆਂ 'ਚ ਵੀ ਲੱਗ ਜਾਂਦੀਆਂ ਆ ਠੀਕ ਹੈ ਜਿੱਥੇ ਜਿੱਦਾਂ ਹੁਣ ਲਾਈਟ ਕਵਰ ਕੀਤੀ ਸਾਡੇ ਕੋਲ OPS ਵੀ ਆ ਬਰਾਊਨ ਪੇਪਰ ਰੋਲ ਵੀ ਹੈਗੇ ਅਸੀਂ ਯੂਜ਼ ਕਰਦੇ ਹਾਂ ਕਈ ਲੋਕ ਉੱਥੇ ਅਖਬਾਰਾਂ ਯੂਜ਼ ਕਰ ਲੈਂਦੇ ਆ ਪਰ ਅੱਜ ਦਾ ਹੁਣ ਫੁੱਲ ਕਾਰ ਆ ਅਸੀਂ ਇਹਨੂੰ ਅਖਬਾਰਾਂ ਲਾਉਣ ਲੱਗ ਪਏ ਸਾਡੇ 'ਤੇ ਸਾਰੀ ਦਿਹਾੜੀ ਲੱਗ ਜਾਣੀ ਹੈ ਇਹ ਪੂਰਾ OPS ਰੋਲ ਅਸੀਂ ਥੋੜ੍ਹੇ ਕੋਸਟਲੀ ਜ਼ਰੂਰ ਪੈ ਜਾਂਦਾ ਪਰ ਕਸਟਮਰ ਵੀ ਸੈਟਿਸਫਾਈਡ ਰਹਿੰਦਾ ਕਿ ਉਹਦੀ ਕਾਰ 'ਤੇ ਵਧੀਆ ਟ੍ਰੀਟਮੈਂਟ ਚੱਲ ਰਿਹਾ ਆ ਕੋਈ ਹੁਣ ਅਸੀਂ ਬੰਪਰ ਪੇਂਟ ਕਰਨਾ ਆ ਨਾ ਕਿਸੇ ਸ਼ੀਸ਼ੇ 'ਤੇ ਕੱਟ ਪਏਗੀ ਨਾ ਕਦੀ ਬੋਨਟ 'ਤੇ ਕੱਟ ਪਏਗੀ ਮਤਲਬ ਸਾਨੂੰ ਉਹ ਤੁਸੀਂ ਕਦੀ ਨੋਟਿਸ ਕਰੀਓ ਬਾਹਰੋਂ ਕੰਮ ਕਰਾਉਂਦੇ ਹਾਂ ਅਸੀਂ ਬੰਪਰ ਪੇਂਟ ਕਰਦੇ ਬਾਹਰ ਪੈ ਜਾਂਦੀ ਸ਼ੀਸ਼ੇ 'ਤੇ ਬਸ ਬਸ
ਤੇ ਠੀਕ ਹੈ ਹੁਣ ਇੱਥੇ ਇਹ ਹੁਣ ਇੱਕ ਚੀਜ਼ ਹੋਰ ਦੱਸੋ ਬਾਈ ਇਹ ਗਰਾਊਂਡ ਆਪਾਂ ਤਿਆਰ ਕੀਤੀ ਹੋਈ ਆ ਹਨਾ ਜਿਵੇਂ ਤੁਸੀਂ ਦੇਖਦੇ ਹੋ ਬਾਈ ਬਹੁਤ ਸੌਫਟ ਹੈ ਮੁਲਾਇਮ ਹੈ ਹੁਣ ਇੱਥੇ ਸਿੱਧਾ ਪੇਂਟ ਹੀ ਵੱਜਣਾ ਹੈ ਇੱਥੇ ਹੁਣ ਸਿੱਧਾ ਪੇਂਟ ਵੱਜਣਾ ਇਹ ਆਪਾਂ ਇੱਥੋਂ ਤੱਕ ਪਹੁੰਚਣ ਵਾਸਤੇ ਆਪਾਂ ਕੀ ਕੀਤਾ ਵੈਸੇ ਇਹ ਇਹਦਾ ਬੇਸਿਕਲੀ ਇਧਰੋਂ ਕਾਰ ਦਾ ਹਿੱਟ ਹੋਈ ਸੀਗੀ ਇਹਦੀ ਪਹਿਲੇ ਫਾਈਬਰ ਦਾ ਪੂਰਾ ਇਹਦਾ ਬੰਪਰ ਸੀਗਾ ਇਹਦੀ ਡੈਂਟਿੰਗ ਹੋਈ ਠੀਕ ਹੈ ਮਤਲਬ ਡੈਂਟਿੰਗ ਇਨ ਦਾ ਸੈਂਸ ਕਿ ਇੱਥੇ ਪੱਟੀ ਪੁੱਟੀ ਭਰੀ ਗਈ ਆ ਆਫਟਰ ਦੈਟ ਸਰਫੇਸਰ ਵੱਜਿਆ ਇਹ ਸਰਫੇਸਰ ਤੋਂ ਬਾਅਦ ਮਜਾਈ ਹੋ ਚੁੱਕੀ ਜਿਹੜਾ ਤੁਹਾਨੂੰ ਸਮੂਥਨੈਸ ਆ ਰਹੀ ਹੈ ਇਹ ਮਜਾਈ ਕਰਕੇ ਰੇਗਮਾਰ ਲੱਗਾ ਆ ਉਹਦੇ ਕਰਕੇ ਹੋ ਹਾਂਜੀ ਹੁਣ ਇਹਦੇ ਉੱਤੇ ਇਹ ਜਿਹੜਾ ਸਿਲਵਰ ਕਲਰ ਵੱਜਣਾ ਹੈ ਇਹ ਹੁੰਦਾ ਆ ਬੇਸ ਕੋਟ ਕਲਰ ਇਹਦੇ ਉੱਤੇ ਪਹਿਲੇ ਪੇਂਟ ਵੱਜੇਗਾ ਆਫਟਰ ਦੈਟ ਕਲੀਅਰ ਵੱਜੇਗਾ ਕਲੀਅਰ ਵੱਜੇਗਾ ਠੀਕ ਹਾਂਜੀ ਤੇ ਮਤਲਬ ਆਪਾਂ ਇਹਦਾ ਬੰਪਰ ਵਗੈਰਾ ਕਰ ਰਹੇ ਹਾਂ ਸਾਰਾ ਕਰਕੇ ਤੇ ਇਧਰੋਂ ਇਹ ਫੈਂਟਸ ਬਾਈ ਨੇ ਦੱਸਿਆ ਕਿ ਇਹ ਕਰ ਰਹੇ ਹਾਂ ਠੀਕ ਹੈ ਚਲੋ ਇਹ ਵੀ ਚੀਜ਼ ਵਧੀਆ ਤੇ ਇਹ ਚੀਜ਼ ਕਰਕੇ ਬਾਈ ਤੁਸੀਂ ਸੇਫ ਵੀ ਫੀਲ ਕਰਦੇ ਹੋ ਗੱਡੀ ਤੇ ਹੋਰ ਦਾਗ ਨਹੀਂ ਪੈਂਦੇ ਕਿਤੇ ਐਕਸਟਰਾ ਜਾਂ ਕੁਝ ਨਹੀਂ ਹੁੰਦਾ ਤੇ ਬਾਈ ਪ੍ਰੋਪਰ ਕਲਰ ਮੈਚ ਹੋ ਜਾਂਦਾ ਪ੍ਰੋਪਰ ਸਰ ਜਿੱਦਾਂ ਹੁਣ ਮੈਂ ਤੁਹਾਨੂੰ ਅੰਦਰ ਵੀ ਦਿਖਾਏ ਸ਼ੇਡ ਕਾਰਡਸ ਹੁੰਦੇ ਆ ਅਸੀਂ ਕਾਰ ਦਾ ਜਿਹੜਾ ਪੀਸ ਕਰਨਾ ਆ ਜਿੱਦਾਂ ਹੁਣ ਆ ਫੈਂਡਰ ਕਰਨਾ ਆ ਅਤੇ ਅਸੀਂ ਬੋਨਟ ਦੇ ਨਾਲ ਉਹ ਸ਼ੇਡ ਕਾਰਡ ਲਾ ਕੇ ਚੈੱਕ ਕਰਨੇ ਕਿਹੜਾ ਸਭ ਤੋਂ ਲਾਗੇ ਲੱਗਦਾ ਹੈ ਜਿਹੜਾ ਸਭ ਤੋਂ ਲਾਗੇ ਹੁੰਦਾ ਅਸੀਂ ਉਹਦਾ ਫਾਰਮੂਲਾ ਕੰਪਿਊਟਰ ਤੋਂ ਕੱਢ ਲੈਂਦੇ ਹਾਂ ਅਤੇ ਮਸ਼ੀਨ ਦੇ ਵਿੱਚ ਰੰਗ ਬਣਾ ਲੈਂਦੇ ਹਾਂ ਆਫਟਰ ਦੈਟ ਸਾਡੇ ਕਾਰੀਗਰ ਹੁੰਦੇ ਆ ਜਿਹੜੇ ਆਪਣੇ ਐਕਸਪੀਰੀਅੰਸ ਦੇ ਨਾਲ ਕੋਈ ਟਿੰਟਰ ਵੱਧ ਘੱਟ ਕਰਨਾ ਹੈਗਾ ਉਹਨੂੰ ਪੂਰਾ ਮੈਚ ਕਰਦੇ ਆ ਹੁਣ ਤੁਸੀਂ ਆਹ ਦੇਖ ਸਕਦੇ ਹੈਗੇ ਜਿੱਦਾਂ ਇਹ ਪੈਨਲਸ ਹੁੰਦੇ ਆ ਇਹ ਪੂਰੇ ਪੈਨਲ ਲੱਗ ਜਾਂਦੇ ਆ ਪੈਨਲ ਵਗੈਰਾ ਲਗਾਏ ਜਾਂਦੇ ਆ ਠੀਕ ਹੈ ਅਸੀਂ ਬਾਹਰ ਜਿੱਦਾਂ ਹੁਣ ਕਾਰ ਦਾ ਰੰਗ ਮੈਚ ਕਰ ਰਹੇ ਹੈਗੇ ਆ ਪੂਰਾ ਪੈਨਲ ਜਿਹੜਾ ਹੈਗਾ ਅਸੀਂ ਪਹਿਲੇ ਤਿਆਰ ਕਰਕੇ ਆਫਟਰ ਦੈਟ ਜਿੱਦਾਂ ਅਜੇ ਪੈਨਲ ਤਿਆਰ ਨਹੀਂ ਹੋਇਆ ਫਿਰ ਵੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਪੈਨਲ ਲਗਾਉਣ ਤੋਂ ਬਾਅਦ ਅਸੀਂ ਰੰਗ ਇੱਦਾਂ ਮੈਚ ਕਰਦੇ ਹਾਂ ਜਿਹੜੀ ਸਾਈਡ ਤੋਂ ਅਸੀਂ ਮੈਚ ਕਰਨਾ ਹੈ ਉੱਥੇ ਕਲੀਅਰ ਕੰਪਾਊਂਡ ਲਗਾ ਕੇ ਚੈੱਕ ਕਰਕੇ ਅਸੀਂ ਫਿਰ ਪ੍ਰੋਪਰ ਜਦੋਂ ਮੈਚਿੰਗ ਹੁੰਦੀ ਹੈ ਉਸ ਤੋਂ ਬਾਅਦ ਰੰਗ ਬੰਦ ਕਰਕੇ ਕਸਟਮਰ ਨੂੰ ਵੀ ਦੇਈਦਾ ਜਾਂ ਆਪ ਆਪਣੀ ਕਾਰ 'ਤੇ ਲਗਾਈਦਾ ਇਹ ਬਾਹਰ ਜਿਹੜਾ ਸਾਡਾ ਕੰਮ ਚੱਲ ਰਿਹਾ ਇੱਥੇ ਮੈਚਿੰਗ ਦਾ ਹੀ ਚੱਲ ਰਿਹਾ ਇਹ ਗਨਸ ਨੇ ਜਿਹਨਾਂ ਆਪਾਂ ਕਰਦੇ ਹਾਂ ਹਾਂਜੀ ਇਹਦੇ ਨਾਲ ਅਸੀਂ ਮੈਚਿੰਗ ਕਰਦੇ ਹਾਂ ਚਲੋ ਅੱਜ ਕੱਲ੍ਹ ਗਨਸ ਆ ਗਈਆਂ ਹਨਾ ਅੱਜ ਕੱਲ੍ਹ ਗਨਸ ਹੈਗੀਆਂ ਗਨਸ ਦੇ ਥਰੂ ਹੀ ਵੱਜਦਾ ਆ ਔਰ ਮੈਂ ਇੱਕ ਹੋਰ ਵੀ ਗੱਲ ਦੱਸਣਾ ਚਾਹੁੰਦਾ ਜਿੱਦਾਂ ਜਿਹੜੀ ਆ ਪੇਂਟਲੀ ਗਨ ਹੈ ਇਹ ਅਲੱਗ ਹੁੰਦੀ ਹੈ ਸਰਫੇਸਰ ਵਾਸਤੇ ਗਨ ਅਲੱਗ ਹੁੰਦੀ ਹੈ ਇਹ ਵੀ ਫਰਕ ਹੁੰਦਾ ਹਾਂਜੀ ਕਈ ਲੋਕ ਕੀ ਕਰਦੇ ਆ ਪੇਂਟ ਵਾਲੀ ਗਨ 'ਚੋਂ ਹੀ ਸਰਫੇਸਰ ਪਾ ਦਿੰਦੇ ਆ ਜਿਹਦੇ ਨਾਲ ਗਨ ਖਰਾਬ ਵੀ ਹੋ ਜਾਂਦੀ ਆ ਦੂਸਰੀ ਗੱਲ ਪੇਂਟ ਕੁਆਲਿਟੀ ਵੀ ਨਹੀਂ ਹੋ ਰਹਿੰਦੀ ਕਿਉਂਕਿ ਸਰਫੇਸਰ ਕਾਫੀ ਮੋਟਾ ਹੁੰਦਾ ਹੈ ਮੋਟਾ ਹੁੰਦਾ ਠੀਕ ਹੈ ਦੋ ਤਿੰਨ ਚੀਜ਼ਾਂ ਬਾਈ ਹੋਰ ਨੇ ਜਿਹੜੀਆਂ ਹੁਣ ਆਪਾਂ ਤੁਹਾਨੂੰ ਕਲੀਅਰ ਕਰ ਦਈਏ ਬਾਈ ਹੁਣ ਮੰਨ ਲਓ ਕਿਸੇ ਨੇ ਸਵਿਫਟ ਪੂਰੀ ਮੈਂ ਆਈਡੀਆ ਦੇ ਰਿਹਾ ਵੈਸੇ ਇੱਕ ਜਸਟ ਤੁਹਾਡੇ ਕੋਲ ਲੈਣਾ ਵੀ ਚਾਹ ਰਿਹਾ ਠੀਕ ਹੈ ਹੁਣ ਮੰਨ ਲਓ ਸਵਿਫਟ ਹੈ ਕਿਸੇ ਨੇ ਸਾਰੀ ਸਵਿਫਟ ਕਰਾਉਣੀ ਹੈ ਹਾਂਜੀ ਉਹਨੂੰ ਤੁਸੀਂ ਕਿੰਨੇ ਕੁ ਦਿਨ ਲਾਉਂਦੇ ਹੋ ਦੇਖੋ ਜੇ ਤਾਂ ਡੈਂਟਿੰਗ ਬਹੁਤ ਘੱਟ ਹੈਗੀ ਆ ਫਿਰ ਤਾਂ ਅਸੀਂ ਤਕਰੀਬਨ ਲਾ ਕੇ ਚੱਲੋ ਕਿ 8 ਤੋਂ 9 ਦਿਨ ਦਾ ਐਸਟੀਮੇਟ ਦੇਈਦਾ ਪੂਰੀ ਗੱਡੀ ਬਾਰ ਬਾਰ ਕਰਨ ਦੀ ਜੇ ਡੈਂਟਿੰਗ ਘੱਟ ਹੈ ਠੀਕ ਹੈ ਅਤੇ ਜੇ ਡੈਂਟਿੰਗ ਕਾਫੀ ਜ਼ਿਆਦਾ ਹੈਗੀ ਹੈ ਫਿਰ ਅਸੀਂ 15 ਕੁ ਦਿਨਾਂ ਦਾ ਐਸਟੀਮੇਟ ਦੇਈਦਾ ਠੀਕ ਹੈ ਪਰ ਅਸੀਂ ਮੋਸਟ ਆਫ ਦਾ ਟਾਈਮਸ ਜਿੱਦਾਂ ਮੈਂ ਗੱਡੀਆਂ ਕਰਦਾ ਮੈਂ ਫੁੱਲ ਗੱਡੀਆਂ ਕਾਫੀ ਕੀਤੀਆਂ ਨੇ ਅਤੇ ਜੇ ਮੈਂ ਬਾਰੋ ਬਾਰ ਕਾਰ ਕਰਦਾ ਹਾਂ ਤਾਂ ਮੈਂ 7 ਤੋਂ 8 ਦਿਨਾਂ ਦੇ ਵਿੱਚ ਦੇ ਦਿੰਦਾ ਔਰ ਜੇ ਮਤਲਬ ਲਗਾ ਲਓ ਕਿ ਬਹੁਤ ਕਈ ਮੈਂ ਇੱਕ ਆਪਣੇ ਵਿਊਜ਼ ਨੂੰ ਆ ਵੀ ਤੁਹਾਡੇ ਦੱਸਣਾ ਚਾਹੁੰਦਾ ਕਿ ਜਿੱਦਾਂ ਹੁਣ ਸਵਿਫਟ ਦੀ ਹੀ ਗੱਲ ਚੱਲ ਰਹੀ ਹੈ ਸਵਿਫਟ ਇੱਕ ਐਸੀ ਕਾਰ ਹੈ ਜਿਹਦੇ ਪਾਰਟਸ ਬਹੁਤ ਇਕੋਨੋਮਿਕਲ ਰੇਂਜ ਹੈ ਹੁਣ ਕਈ ਵਾਰੀ ਕੀ ਹੁੰਦਾ ਸਾਡੇ ਕੋਲ ਫੈਂਡਰ ਪੂਰਾ ਵੱਜਿਆ ਆ ਜਾਂਦਾ ਗਾਹਕ ਕਹਿੰਦਾ ਇਹਨੂੰ ਡੈਂਟ ਕਰਾਓ ਅਸੀਂ ਉਹਨੂੰ ਰੈਕਮੈਂਡ ਕਰਦੇ ਹਾਂ ਕਿ ਇਹਦਾ ਫੈਂਡਰ ਜਿਹੜਾ ਆ 1300 ਤੋਂ ਲੈ ਕੇ 1700 ਤੱਕ ਨਵਾਂ ਮਿਲ ਜਾਂਦਾ ਅਤੇ ਅਸੀਂ ਨਵਾਂ ਪਾਉਣ ਨੂੰ ਕਿਉਂ ਰੈਕਮੈਂਡ ਕਰਦੇ ਹਾਂ ਜਿੰਨੀ ਪੱਟੀ ਭਰੀ ਜਾਵਾਂਗੇ ਜਿੰਨਾ ਬਾਡੀ ਫਿਲਰ ਲਾਈ ਜਾਵਾਂਗੇ ਕੱਲ੍ਹ ਨੂੰ ਹਲਕੀ ਜਿਹੀ ਵੀ ਕਾਰ ਸਟ੍ਰਾਈਕ ਕਰਦੀ ਆ ਫਿਰ ਗਿਆ ਠੀਕ ਹੈ ਤੇ ਹੁਣ ਮੰਨ ਲਓ ਸਵਿਫਟ ਹੈ ਤੇ ਉਹ ਤੁਸੀਂ ਦੱਸਿਆ ਕਿ ਕੋਈ 10 ਦਿਨ ਤੋਂ 15 ਦਿਨ ਆਪਾਂ ਮੰਨ ਲਈਏ ਠੀਕ ਹੈ ਤੇ ਉਹਦੀ ਕਿੰਨੀ ਕੁ ਕਾਸਟਿੰਗ ਆ ਜਾਂਦੀ ਜਿਹੜੀ ਤੁਸੀਂ ਕਰਕੇ ਦਿੰਦੇ ਹੋ ਮਤਲਬ ਇੱਥੇ ਜੇ ਕਿਸੇ ਨੇ ਤੁਹਾਡੇ ਕੋਲ ਪੇਂਟ ਕਰਾਉਣਾ ਦੇਖੋ ਜਿਹੜਾ ਹੈਗਾ ਸੋਲਿਡ ਕਲਰ ਠੀਕ ਹੈ ਵਾਈਟ ਹੋ ਗਿਆ ਸਵਿਫਟ ਦਾ ਉਹਦੇ ਅਸੀਂ ਕਾਸਟਿੰਗ ਅੰਦਾਜ਼ਨ ਤੁਹਾਨੂੰ ਮੈਂ ਦੱਸ ਸਕਦਾ 35,000 ਤੋਂ 45,000 ਲੈਂਦੇ ਹਾਂ ਬਾਰੋ ਬਾਰ ਤੇ ਜੇ ਇੱਕ ਮਟੈਲੀ ਕਲਰ ਆ ਜਿੱਦਾਂ ਅੱਜ ਕੱਲ੍ਹ ਚੂਹਾ ਰੰਗ ਜਾਂਦਾ ਆ ਸਿਲਵਰ ਹੋ ਗਿਆ ਉਹ ਤੁਹਾਡਾ ਹੈਗਾ 45 to 55 ਦੇ ਵਿੱਚ ਵੇਰੀਐਂਟ ਆ ਜਾਂਦਾ ਵੇਰੀਐਂਟ ਤੇ ਜਿਹੜਾ ਪਰਲ ਵਾਈਟ ਆ ਉਹ ਸਭ ਤੋਂ ਮਹਿੰਗਾ ਰੰਗ ਹੁੰਦਾ ਉਹ ਅਸੀਂ ਕਰਦੇ ਹੈਗੇ ਆ ਫਸਟ ਦੇ ਵਿੱਚ ਤੇ ਉਹ ਸਾਡਾ ਜਿਹੜਾ ਰੇਂਜ ਹੈਗਾ 50,000 ਤੋਂ ਲੈ ਕੇ 65,000 ਤੱਕ ਬਸ ਤੁਹਾਨੂੰ ਗੱਡੀ ਲਿਆ ਦੇਣੀ ਆ ਤੇ ਤੁਸੀਂ ਬਾਹਰੋਂ ਬਾਹਰ ਨੂੰ ਸਾਰਾ ਆਪੇ ਹੀ ਕਲੀਅਰ ਕਰਕੇ ਗੱਡੀ ਕਰਕੇ ਤੇ ਅਗਲੇ ਨੂੰ ਪ੍ਰੋਪਰ ਦੇਣਾ ਅਸੀਂ ਪੂਰੀ ਗਾਰੰਟੀ ਵਾਰੰਟੀ ਵੀ ਹੁੰਦੀ ਆ ਹਾਂਜੀ ਸਰ ਜਿਹੜਾ ਅਸੀਂ ਪੇਂਟ ਕਰਦੇ ਆ ਅਸੀਂ ਉਹਦੀ 10 ਸਾਲ ਦੀ ਲਾਈਫ ਦਿੰਦੇ ਆ ਕਿ ਨਾ ਪੀਲਾ ਪਏਗਾ ਤੇ ਨਾ ਪੀਲ ਆਫ ਹੋਊਗਾ ਜੇ ਪੀਲ ਆਫ ਹੋਊਗਾ ਤੇ ਅਸੀਂ ਬੈਠੇ ਆ ਸਾਡੇ ਕੋਲ ਗੱਡੀ ਦੁਬਾਰਾ ਆ ਸਕਦੀ ਹੈ ਆਪਾਂ ਮਤਲਬ ਲਾਈਕ ਇੱਕ ਐਗਜ਼ਾਮਪਲ ਲਾ ਲਓ ਮਰੂਤੀ ਤੋਂ ਲੱਗ ਕੇ ਤੇ ਆਪਾਂ ਕਿਹੜੀ ਗੱਡੀ ਤੱਕ ਕਰ ਦਿੰਦੇ ਆ ਅਸੀਂ ਸਰ ਹਾਈ ਐਂਡ ਸਾਰੀਆਂ ਗੱਡੀਆਂ ਰੇਂਜ ਰੋਵਰ ਮਰਸੀਡੀਜ਼ BMW ਸਾਰੀਆਂ ਕਰ ਦਿੰਦੇ ਆ ਕੀ ਬਾਤ ਹੈ ਬਈ ਮੰਨ ਲਓ ਹੁਣ ਜਿਹੜੇ ਬੰਦੇ ਚੰਡੀਗੜ੍ਹ ਭੱਜਦੇ ਆ ਦਿੱਲੀ ਭੱਜਦੇ ਸੀ ਕੋਈ ਵਧੀਆ ਗਰਾਜਾਂ 'ਚ ਜਾਂਦੇ ਸੀ ਕਿ ਬਾਈ ਉੱਥੇ ਪੇਂਟ ਹੁੰਦੇ ਆ ਉਹਦੇ ਕਰਕੇ ਤੁਹਾਨੂੰ ਉੱਥੇ ਜਾਣ ਦੀ ਲੋੜ ਨਹੀਂ ਤੁਸੀਂ ਬਾਈ ਹੁਣਾਂ ਕੋ ਆ ਸਕਦੇ ਹੋ ਜਲੰਧਰ ਬਹੁਤ ਈਜ਼ੀ ਹੈ ਸੈਸਵਾ ਨਾਲੇ ਸੈਂਟਰ ਜਾਂ ਇੱਕ ਹਿਸਾਬ ਦਾ ਪੈ ਜਾਂਦਾ ਵੈਸੇ ਸੈਂਟਰ ਤੇ ਲੁਧਿਆਣਾ ਪਰ ਚਲੋ ਇਹ ਵੀ ਸੈਂਟਰ ਹੀ ਕਿਉਂਕਿ ਅੱਜ ਕੱਲ੍ਹ ਹਾਈਵੇਜ਼ ਬਣ ਗਏ ਠੀਕ ਹੈ ਅਤੇ ਬਾਕੀ ਜੇ ਕਿਸੇ
ਆਪਾਂ ਉਹ ਵੀ ਕਰਦੇ ਹਾਂ, ਅਸੀਂ ਸੈਰਾਮਿਕ ਕੋਟਿੰਗ ਵੀ ਕਰਦੇ ਹਾਂ, ਪੇਂਟ ਵੀ ਕਰਦੇ ਹਾਂ। ਠੀਕ ਹੈ, ਤੁਹਾਡੇ ਕੋਲ ਇੱਕ ਸਕੂਟਰ ਖੜਾ ਬਾਈ, ਆ ਜਾਓ, ਤੁਹਾਨੂੰ ਦਿਖਾਉਂਦੇ ਹਾਂ ਅਸੀਂ ਨਾਲ ਹੀ ਪਹਿਲਾਂ। ਸਕੂਟਰ ਨਾਲ ਕੋਈ ਡਬਲ ਸ਼ੇਡ ਜਿਹਾ ਮਾਰੀ ਜਾਂਦਾ, ਠੀਕ ਹੈ। ਇਹਨੂੰ ਭਾਜੀ ਕਮੀਲੀਅਨ ਸ਼ੇਡ ਕਹਿੰਦੇ ਆ। ਅੱਛਾ, ਇਹ ਜਦੋਂ ਹੁਣ ਧੁੱਪ ਵੱਜੂਗੀ ਤੇ ਇਹ ਥੋੜਾ ਨੀਲੇਪਨ ਤੇ ਆ ਜਾਊਗਾ, ਤੇ ਜਦੋਂ ਇਹ ਛਾਂ ਜੀ ਹੁੰਦੀ ਆ ਜਾਂ ਰਾਤ ਹੁੰਦੀ ਆ ਤੇ ਇਹਨੇ ਥੋੜਾ ਬੈਂਗਣ ਜਿਹਾ ਰੰਗ ਮਾਰਨਾ। ਉਹ ਕਹਿੰਦੇ ਡਬਲ ਸ਼ੇਡ ਜਿਹਾ ਮਾਰੋ, ਸਿਲਵਰ ਜਿਹਾ ਵੀ ਮਾਰਨ ਡਿਆ, ਬਲੈਕ ਜਿਹਾ ਵੀ, ਗ੍ਰੇ ਜਿਹਾ। ਹਾਂਜੀ, ਇਹ 3 ਟੋਨ ਦੇ ਵਿੱਚ ਹੈਗਾ ਆ। ਇਹ ਮਤਲਬ ਇਹ ਬਣ ਜਾਂਦਾ ਗੱਡੀਆਂ ਤੇ ਵੀ ਚੱਲਦਾ ਹੋ ਜਾਂਦਾ। ਹਾਂਜੀ ਹਾਂਜੀ, ਇਹ ਗੱਡੀਆਂ ਤੇ ਵੀ ਹੋ ਸਕਦਾ। ਇਹ ਥੋੜਾ ਇਹ ਟ੍ਰਿਪਲ ਕੋਟ ਰੰਗ ਆ, ਇਹਨੂੰ ਜਿਹਨੂੰ ਪਰਲ ਵਾਈਟ ਕਹਿ ਦਿੰਦੇ, ਜਿੱਦਾਂ ਪਰਲ ਵਾਈਟ ਵੱਜਦਾ ਆ ਨਾ, ਉਦਾਂ ਆਹ ਰੰਗ ਵੱਜਦਾ। ਇਹਦੀ ਥੋੜੀ ਕਾਸਟਿੰਗ ਮਹਿੰਗੀ ਹੁੰਦੀ ਆ, ਜਿਹਦੇ ਕਰਕੇ ਲੋਕ ਘੱਟ ਕਰਾਉਂਦੇ ਆ। ਹੁਣ ਇਹ ਪੇਂਟ ਕੀਤਾ ਹੋਇਆ, ਅਸੀਂ ਤਿਆਰ ਨਹੀਂ ਕੀਤਾ, ਜੇ ਪ੍ਰੋਪਰ ਮਤਲਬ ਪੇਂਟ ਕਰਕੇ ਡਿਸਪਲੇ ਤੁਹਾਨੂੰ ਕਰਨ ਲਈ ਦਿਖਾਉਣ ਲਈ ਕੀਤਾ ਹੈ ਕਿ ਆਹ ਵੀ ਰੰਗ ਸਾਡੇ ਕੋਲ ਮਿਲ ਜਾਂਦਾ। ਮਿਲ ਜਾਂਦਾ ਤੇ ਆ ਜਾਓ ਵੀ ਹੁਣ ਤੁਹਾਨੂੰ ਅੰਦਰ ਅੰਕਲ ਨਾਲ ਮਿਲਾਉਂਦੇ, ਜਿਹੜੇ ਕਿ ਬਹੁਤ ਪੁਰਾਣੇ ਇਸ ਲਾਈਨ 'ਚ ਤੇ ਬਾਈ ਹੁਣੀ ਹੁਣ ਆ ਰਹੇ ਨੇ। ਚਲੋ, ਇਹ ਨੌਲੇਜ ਹੀ ਹੁੰਦੀ ਆ, ਤੁਹਾਨੂੰ ਸ਼ੇਅਰ ਵੀ ਕਰ ਰਹੇ ਹਾਂ, ਤੁਸੀਂ ਕੰਮ ਵੀ ਕਰਾ ਸਕਦੇ ਹੋ, ਜਸਟ ਨੌਲੇਜ ਨਹੀਂ ਹੈਗੀ। ਆ ਜਾਓ ਅੰਕਲ, ਮੈਨੂੰ ਪਤਾ ਵਲੌਗ ਲੰਬਾ ਹੋ ਰਿਹਾ ਬਾਈ, ਪਰ ਤੁਹਾਨੂੰ ਇਨਫੋਰਮੇਸ਼ਨ ਵੀ ਮਿਲ ਰਹੀ ਹੈ ਤੇ ਬਾਕੀ ਹੁਣ ਅੰਕਲ ਕੋਲੋਂ ਥੋੜ੍ਹੀ ਜ਼ਿਆਦਾ ਇਨਫੋਰਮੇਸ਼ਨ ਲੈਂਦੇ ਹਾਂ। ਅੰਕਲ ਜੀ, ਵੈਲਕਮ ਆ ਮੇਰੇ ਚੈਨਲ 'ਤੇ, ਠੀਕ ਹੈ, ਤੁਸੀਂ ਸਾਨੂੰ ਮੌਕਾ ਦਿੱਤਾ। ਤੁਸੀਂ ਬਹੁਤ ਪੁਰਾਣੇ ਹੋ ਇਸ ਲਾਈਨ 'ਚ। ਅਸੀਂ GS ਸੰਧੂ ਬ੍ਰਦਰ ਪੇਂਟਸ ਜਾਂ GS ਸੰਧੂ ਬ੍ਰਦਰ ਗਰੁੱਪਸ ਜਿਹੜਾ ਹੈਗਾ 1970 ਦਾ, ਪਰ ਅਸੀਂ ਪੇਂਟ ਲਾਈਨ 'ਚ ਇਸ ਤੋਂ ਵੀ ਬਹੁਤ ਪੁਰਾਣੇ ਹਾਂ। ਪਰ ਅਸਟੈਬਲਿਸ਼ਮੈਂਟ ਜਿਹੜੀ ਸਾਡੀ ਸੈਪਰੇਟ ਹੋਈ ਹੈ 1970 ਦੀ ਹੋਈ ਹੈ, ਅਤੇ ਅਸੀਂ ਪਹਿਲਾਂ ਆਟੋਮੋਬਾਈਲ ਪੇਂਟ ਦੇ ਇਕੱਲੇ ਇਕੱਲੇ ਡੀਲਰ ਕਹਿ ਲਓ, ਡਿਸਟ੍ਰੀਬਿਊਟਰ ਕਹਿ ਲਓ। ਸਾਡੇ ਕੋਲ ਪੁਰਾਣੇ ਜ਼ਮਾਨੇ 'ਚ ਗੱਡੀਆਂ ਘੱਟ, ਟਰੈਕਟਰ ਘੱਟ ਹੁੰਦੇ ਸੀ, ਪਰ ਏਰੀਆ ਬਹੁਤ ਜ਼ਿਆਦਾ ਹੁੰਦਾ ਸੀ। ਇੱਧਰੋਂ ਜੰਮੂ, ਹਿਮਾਚਲ ਤੋਂ ਉਨਾ, ਗੰਗਾਨਗਰ, ਅੰਬਾਲੇ ਤੱਕ ਕਸਟਮਰ ਸਾਡੇ ਤੋਂ ਸਮਾਨ ਲੈਣ ਆਉਂਦੇ ਹੁੰਦੇ ਸੀ। ਹੁਣ ਅਸੀਂ ਟੂਕੇ ਨਾਲ ਡੀਲ ਕਰਦੇ ਹਾਂ। ਇਹ ਵੀ ਇੱਕ ਸਾਡੇ ਵਾਸਤੇ ਮਾਣ ਦੀ ਗੱਲ ਹੈ, ਜਿਹੜੀ ਕੰਪਨੀ ਦਾ ਮੈਂ ਡਿਸਟ੍ਰੀਬਿਊਟਰ ਹਾਂ। ਨੌਰਥ ਇੰਡੀਆ 'ਚ ਹੁਣ ਮੈਂ ਪਹਿਲੇ ਨੰਬਰ 'ਤੇ ਹਾਂ, ਜਿਹੜਾ ਇਹਨੇ ਸਭ ਤੋਂ ਪਹਿਲਾਂ ਲੈ ਕੇ ਆਏ ਸੀ। ਮੇਰੇ ਤੋਂ ਪਹਿਲਾਂ 2 ਹੋਰ ਡੀਲਰ ਸਨ, ਉਹ ਕੋਈ ਕਾਰਨਾਂ ਕਰਕੇ ਬੰਦ ਕਰ ਗਏ। ਅਸੀਂ ਇਕੱਠੇ ਆਏ ਸੀ, ਮੈਂ ਉਹਨਾਂ ਤੋਂ 3 ਮਹੀਨੇ ਲੇਟ ਸ਼ੁਰੂ ਕੀਤਾ ਸੀ ਕੰਮ। ਇਹ ਜਿਹੜੀ ਡਿਊਪੋਂਟ ਕੰਪਨੀ ਆ, ਇਹਦਾ ਹੁਣ ਨਾਂ ਐਗਜ਼ਲਟਾ ਹੋ ਗਿਆ, ਪਹਿਲਾਂ ਇਹਦਾ ਟ੍ਰੇਡਮਾਰਕ ਸੰਟਾਰੀ ਹੁੰਦਾ ਸੀ, ਹੁਣ ਕਰੋਮੈਕਸ ਹੋ ਗਿਆ ਹੋਇਆ। ਇਹ ਸਭ ਤੋਂ ਪਹਿਲੀ ਵਰਲਡ 'ਚ ਇਹਨੇ ਹੀ ਪੇਂਟ ਸ਼ੁਰੂ ਕੀਤਾ, ਜਿਹੜਾ ਡੁਕੋ ਪੇਂਟ ਜਾਣਦੇ ਆ ਨਾ, ਇਹ ਉਹਦੀ ਵੀ ਮੈਨੂਫੈਕਚਰਰ ਇਹ ਡਿਊਪੋਂਟ ਕੰਪਨੀ ਹੀ ਸੀ। ਠੀਕ ਹੈ ਅੰਕਲ, ਕਿੰਨੇ ਤਰ੍ਹਾਂ ਦੇ ਪੇਂਟ ਨੇ ਵੈਸੇ ਤੁਹਾਨੂੰ ਵੱਧ ਡਿਟੇਲ 'ਚ ਪਤਾ ਹੈ ਕਿ ਪਹਿਲੀਆਂ 'ਚ ਕੋਈ ਵਿੰਟੇਜ ਗੱਡੀਆਂ ਹੁੰਦੀਆਂ ਸੀ, ਉਹ ਪੇਂਟ ਖਰਾਬ ਹੋ ਜਾਂਦੇ ਸੀ, ਹੁਣ ਅੱਜ ਕੱਲ੍ਹ ਜਿੱਦਾਂ ਕਹਿ ਦਿੰਦੇ ਕਿ ਟੂਕੇ ਆ ਗਿਆ, ਜੋ ਮੈਂ ਵੀ ਸੁਣਦਾ ਕਿ ਟੂਕੇ ਹੀ ਕਰ ਦਾਂਗੇ ਤੁਹਾਡੀ ਗੱਡੀ, ਟੂਕੇ ਪੇਂਟ, ਇਹ ਟੂਕੇ ਐਕਚੁਅਲ 'ਚ ਕੀ ਹੈ ਅਤੇ ਪੁਰਾਣੇ ਪੇਂਟ 'ਚ ਅਤੇ ਇਹ 'ਚ ਡਿਫਰੈਂਸ ਕੀ ਹੁੰਦਾ? ਪੁਰਾਣਾ ਪੇਂਟ ਜਿਹੜਾ ਹੁੰਦਾ ਸੀ ਉਹਦੇ ਵਿੱਚ ਹਾਰਡਨਰ ਮਿਕਸ ਹੁੰਦਾ ਸੀ। ਟੂਕੇ ਮੀਨਸ 2 ਕੰਪੋਨੈਂਟਸ, ਇਹਦਾ ਪੇਂਟ ਵੱਖਰਾ ਹੁੰਦਾ, ਹਾਰਡਨਰ ਵੱਖਰਾ ਹੁੰਦਾ, ਕਲੀਅਰ ਵੱਖਰਾ ਹੁੰਦਾ, ਇਹਦਾ ਹਾਰਡਨਰ ਵੱਖਰਾ ਹੁੰਦਾ। ਇਹਦੀ ਹੁੰਦੀ ਹੈ ਇੱਕ ਲਾਈਫ, ਸ਼ੈਲਫ ਲਾਈਫ, ਜਾਂ ਤੁਸੀਂ ਕਰੋ ਗੱਡੀ ਦੀ ਬਹੁਤ ਜ਼ਿਆਦਾ ਲਾਈਫ ਹੈਗੀ ਹੈ ਇਹਦੀ। ਇਹ ਇੱਕ ਵਾਰੀ ਜਦੋਂ ਲੱਗ ਜਾਵੇ ਤਾਂ ਰੀਜਨਲ ਅੰਗ ਹੋ ਜਾਂਦਾ, ਜਿੱਦਾਂ ਅਸੀਂ ਸਟੋਵ ਪੇਂਟ ਕਹਿੰਦੇ ਕਰਦੇ ਸੀ, ਉਹਦਾ ਅਲਟਰਨੇਟਿਵ ਹੈ। ਪਹਿਲਾਂ ਅਸੀਂ ਸਾਨੂੰ ਭੱਠੀਆਂ ਲਾਉਣੀਆਂ ਪੈਂਦੀਆਂ, ਜੋ ਕਿ ਮਾਰਕੀਟ 'ਚ ਘੱਟ ਅਵੇਲੇਬਲ ਹੁੰਦੀਆਂ ਸੀ, ਜਿਹਨੂੰ ਸਟੋਵਿੰਗ ਪੇਂਟ ਕਹਿ ਦਿੰਦੇ। ਰੀਜਨਲ ਪਹਿਲਾਂ ਸਟੋਵਿੰਗ ਪੇਂਟ ਆ ਜਾਂਦਾ ਸੀ, ਹੁਣ ਇਹ ਆ ਰਿਹਾ। ਠੀਕ ਹੈ, ਉਹ ਜਦੋਂ ਪਹਿਲਾਂ ਭੱਠੀ ਲਾ ਕੇ ਉਹਨੂੰ ਮਾਰ ਕੇ ਤੇ ਫਿਰ ਭੱਠੀ 'ਚ ਗਰਮ ਕਰਕੇ ਤੇ ਫਿਰ ਕਰਦੇ ਸੀ, ਹੁਣ ਟੂਕੇ ਕਰ ਲਈਦਾ ਤੇ ਈਜ਼ੀ ਹੋ ਗਿਆ, ਨਵੀਂ ਟੈਕਨੋਲੋਜੀ ਹੋ ਗਿਆ, ਈਜ਼ੀ ਹੋ ਗਿਆ। ਔਰ ਬਹੁਤ ਵਧੀਆ ਹੈਗਾ ਇਹ ਜਿਹੜਾ ਟੂਕੇ ਪੇਂਟ ਹੁੰਦਾ ਨਾ, ਇੱਕ ਹੋਰ ਕਨਸੈਪਟ ਆ ਲੋਕਾਂ ਦੇ ਮਾਈਂਡ 'ਚ ਕਿ ਜਿਹੜਾ ਟੂਕੇ ਪੇਂਟ ਆ, ਪੇਂਟ ਬੂਥ ਚਾਹੀਦਾ। ਪੇਂਟ ਬੂਥ ਸਿਰਫ ਅਸੀਂ ਡਸਟ ਲਈ ਲਾਉਂਦੇ ਹਾਂ, ਜਿਹੜਾ ਟੂਕੇ ਪੇਂਟ ਹੁੰਦਾ ਇਟ ਸੈਲਫ 2-3 ਮਿੰਟ ਬਾਅਦ ਜਿਹੜਾ ਡਸਟ ਤੋਂ ਫ੍ਰੀ ਹੋ ਜਾਂਦਾ ਅਤੇ 15 ਮਿੰਟ ਬਾਅਦ ਟੱਚ ਡਰਾਈ ਹੋ ਜਾਂਦਾ, ਹੁਣ ਹੋ ਜਾਂਦਾ। ਠੀਕ ਹੈ, ਕੁਝ ਹੋਰ ਮੇਰੇ ਵਿਊਵਰਸ ਨੂੰ ਤੁਸੀਂ ਦੱਸਣਾ ਚਾਹੁੰਦੇ ਹੋ? ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਸਾਡੀ ਸ਼ੋਪ ਆ, ਇਹਦੇ ਵਾਸਤੇ ਕਾਰਾਂ ਦਾ ਪੇਂਟ, ਇਵਨ ਲੋਕ ਆਪਣੇ ਪਰਦੇ ਨਾਲ ਲੈ ਕੇ ਆਉਂਦੇ, ਅਸੀਂ ਪਰਦਿਆਂ ਨਾਲ ਵੀ ਰੰਗ ਮੈਚ ਕਰਕੇ ਦੇ ਦਿੰਦੇ ਹਾਂ। ਜੇ ਉਹਨਾਂ ਨੇ ਘੱਟ ਸਸਤਾ ਲੈਣਾ ਹੋਵੇ ਤਾਂ ਅਸੀਂ ਮੈਨੂਅਲ ਕਰ ਦਿੰਦੇ ਹਾਂ ਡੀਕੋ 'ਚ, ਐਸਪਾ 'ਚ, ਅਤੇ ਜੇ ਕਿਸੇ ਨੇ ਵਧੀਆ ਲੈਣਾ ਹੋਵੇ ਤਾਂ ਅਸੀਂ ਉਹਨੂੰ ਟੂਕੇ 'ਚ ਜਾਂ PU 'ਚ ਜਾਂ ਪ੍ਰੀਮੀਅਮ ਬ੍ਰਾਂਡ 'ਚ ਵੀ ਕਰ ਦੇ ਦਿੰਦੇ। ਹਾਂਜੀ, ਬਹੁਤ ਵਧੀਆ ਲੱਗਿਆ, ਤੁਹਾਡੇ ਕੋਲ ਬਹੁਤ ਜ਼ਿਆਦਾ ਇਨਫੋਰਮੇਸ਼ਨ ਹੈ, ਅਤੇ ਬਾਕੀ ਹੈ ਕਿ ਵਲੌਗ ਬਹੁਤ ਲੰਬਾ ਹੋਣਾ, ਜੇ ਤੁਹਾਨੂੰ ਵਧੀਆ ਲੱਗੂਗਾ ਤਾਂ ਅਸੀਂ ਨੈਕਸਟ ਟਾਈਮ ਵੀ ਅੰਕਲ ਕੋਲ ਤੁਹਾਨੂੰ ਸਪੈਸ਼ਲ ਇਨਫੋਰਮੇਸ਼ਨ ਲੈ ਕੇ ਵੀ ਦੇਵਾਂਗੇ, ਕਿਉਂਕਿ ਇੱਥੇ ਜਿਵੇਂ ਕਿ ਇਹਨਾਂ ਕੋਲ ਸਾਰੇ ਹੀ ਬ੍ਰਾਂਡਸ, ਸਾਰੇ ਤਰ੍ਹਾਂ ਦੇ ਪੇਂਟ ਜਿਹੜੇ ਪਏ ਹੋਏ ਨੇ, ਅਤੇ ਵਧੀਆ ਲੱਗਿਆ। ਮੈਂ ਇੱਕ ਹੋਰ ਗੱਲ ਦੱਸ ਦਿੰਦਾ, ਇੱਕ ਇਹ ਸਾਡੀ 3rd ਜਨਰੇਸ਼ਨ ਆ ਗਈ, ਮੇਰੇ ਫਾਦਰ ਨੇ ਸ਼ੁਰੂ ਕੀਤਾ ਸੀ, ਫਿਰ ਮੈਂ ਆਇਆ 87 ਤੋਂ, ਹੁਣ ਇਹ ਮੇਰਾ ਬੇਟਾ ਆ ਗਿਆ। ਇੱਦਾਂ ਹੀ ਮੇਰੇ ਬ੍ਰਦਰਸ ਦੇ ਜਿੰਨੇ ਹੈਗੇ ਸਭ 3rd ਜਨਰੇਸ਼ਨ ਕੰਮ ਕਰ ਰਹੇ, ਮਤਲਬ ਕਾਫੀ ਪੁਰਾਣੇ ਆ। 1946 'ਚ ਮੇਰੇ ਤਾਇਆ ਜੀ ਨੇ ਬਿਜ਼ਨਸ ਸ਼ੁਰੂ ਕੀਤਾ ਸੀ, ਉਹ ਉਹਨਾਂ ਦੀ ਫਰਮ ਦਾ ਨਾਂ ਹੋਰ ਆ। ਅਸੀਂ 1970 'ਚ, ਜਦੋਂ ਅਸੀਂ 1970 'ਚ ਆਏ, ਉਦੋਂ ਸਾਡਾ ਨਾਂ GS ਸੰਧੂ ਹੈ। ਠੀਕ ਹੈ, ਅਤੇ ਇੱਥੇ ਬਾਈ ਕੁਛ ਮੇਰੇ ਜਿਹੜੇ ਵਿੰਟੇਜ ਵਾਲੇ ਦੋਸਤ ਨੇ, ਲਾਈਕ ਜਿਨ੍ਹਾਂ ਕੋਲ ਪੁਰਾਣੀਆਂ ਗੱਡੀਆਂ ਨੇ, ਜਿਨ੍ਹਾਂ ਨੂੰ ਪੇਂਟ ਪ੍ਰੋਬਲਮਸ ਆ ਰਹੀਆਂ ਨੇ, ਤੁਸੀਂ ਉਹਦੇ ਰਿਲੇਟਡ ਵੀ ਗੱਲ ਕਰ ਸਕਦੇ ਹੋ, ਕਿਉਂਕਿ ਇਹਨਾਂ ਕੋਲ ਉਹਦੇ ਸਲਿਊਸ਼ਨਸ ਵੀ ਹੈਗੇ ਆ, ਕਿਉਂਕਿ ਅੰਕਲ ਬਹੁਤ ਪੁਰਾਣੇ ਆ, ਉਦੋਂ ਦੇ ਅੰਕਲ ਨੇ ਤਾਂ ਉਹ ਚੀਜ਼ਾਂ ਦੇਖੀਆਂ ਨੇ, ਸਾਰਾ ਕੁਛ ਆ। ਚਲੋ, ਅਸੀਂ ਤਾਂ ਅਜੇ ਹੁਣ ਉਹ ਚੀਜ਼ਾਂ ਹੰਢਾਉਂਦੇ ਹਾਂ, ਸ਼ੌਂਕ ਨੂੰ ਰੱਖਦੇ ਹਾਂ,
ਇਹ ਪਹਿਲੀ ਤਾਂ ਗੱਲ ਹੈ ਸਾਰੀ ਸਾਰੀ ਕਾਰ ਹੈ ਠੀਕ ਹੈ ਲਗਜ਼ਰੀ ਸੈਗਮੈਂਟ ਹੈ ਠੀਕ ਹੈ ਕਿਉਂਕਿ ਲਗਜ਼ਰੀ ਜਿਹਨੇ ਇੰਨੇ ਪੈਸੇ ਲਾਏ ਹੁੰਦੇ ਉਹ ਚਾਹੁੰਦਾ ਵੀ ਹੈ ਕਿ ਮੇਰੀ ਗੱਡੀ ਸਾਫ਼ ਰਹੇ ਅੱਜ ਕੱਲ੍ਹ ਨੋਰਮਲ ਸਵਿਫਟ ਵਗੈਰਾ ਨੂੰ ਵੀ ਕਰਾਉਣ ਲੱਗ ਗਏ ਹਾਂਜੀ ਹਾਂਜੀ ਇਹਦੇ 'ਚ ਕੀ ਖਾਸ ਹੈ ਇਹ ਸਰ ਅਸੀਂ ਮੈਗਵਾਇਰ ਦੀ ਸੈਰਾਮਿਕ ਕੋਟਿੰਗ ਕੀਤੀ ਸੀ ਭਾਜੀ ਇਹਦੇ 'ਤੇ ਇਹ BMW X5 ਹੈਗੀ ਬਲੈਕ ਕਲਰ ਹੈਗਾ ਆ ਇਹਨੂੰ ਗੱਡੀ ਨੂੰ ਸਾਲ ਹੋ ਗਿਆ ਆ ਅਸੀਂ ਕੋਟਿੰਗ ਕੀਤੀ ਨੂੰ ਇੱਕ ਸਾਲ ਹੋ ਗਿਆ ਇਹਨੂੰ ਇੱਕ ਪੂਰਾ ਸਾਲ ਹੋ ਗਿਆ ਤੇ ਅਸੀਂ ਇਹਦੇ ਉੱਤੇ ਕੋਈ ਦੁਬਾਰਾ ਮਤਲਬ ਕੋਟਿੰਗ ਦੀ ਸਰਵਿਸ ਨਹੀਂ ਕੀਤੀ ਹੈਗੀ ਅਸੀਂ ਕਸਟਮਰ ਨੂੰ ਕਹਿੰਦੇ ਜਿੱਥੋਂ ਗੱਡੀ ਧਵਾਉਣੀ ਆ ਬਸ ਵਧੀਆ ਸ਼ੈਂਪੂ ਨਾਲ ਧਵਾਓ ਤੇ ਇਹਨੂੰ ਪਾਲਿਸ਼ ਜਿਹੜੀ ਹੈਗੀ ਆ ਤੁਸੀਂ ਘਰੇ ਵੀ ਲਗਾ ਸਕਦੇ ਹੋ ਠੀਕ ਹੈ ਇਹ ਗੱਡੀ ਤੇ ਮੈਨੂੰ ਲੱਗਦਾ ਜਦੋਂ ਦੀ ਅਸੀਂ ਕੋਟਿੰਗ ਕੀਤੀ ਇਹਨਾਂ ਨੇ ਪਾਲਿਸ਼ ਵੀ ਨਹੀਂ ਲਾਈ ਹੋਣੀ ਅੱਛਾ ਤੇ ਇਹ ਡਾਕਟਰ ਦੀ ਗੱਡੀ ਹੈਗੀ ਆ ਔਰ ਇਹ ਮਤਲਬ ਤੁਸੀਂ ਗੱਡੀ ਦੀ ਕੰਡੀਸ਼ਨ ਦੇਖ ਸਕਦੇ ਹੈਗੇ ਹੋ ਕਿ ਤੁਸੀਂ ਦੇਖ ਕੇ ਦੱਸ ਨਹੀਂ ਸਕਦੇ ਕਿ ਸਾਲ ਹੋ ਗਿਆ ਇਹਨੂੰ ਕੋਟਿੰਗ ਹੋਈ ਨਹੀਂ ਇੱਕ ਵੀ ਸਵਲ ਮਾਰਕ ਤੁਹਾਨੂੰ ਦਿਖੂਗਾ ਨਹੀਂ ਇਸ ਤੇ ਨਹੀਂ ਦਿਖਦਾ ਤੇ ਇਹ ਜਿਹੜੀ ਕੋਟਿੰਗਸ ਆ ਅਸੀਂ ਫਿਰ ਹਰੇਕ ਗੱਡੀ ਤੇ ਕਰ ਦਿੰਦੇ ਆ ਭਾਜੀ ਹਾਂਜੀ ਹਰ ਇੱਕ ਕਾਰ ਤੇ ਅਸੀਂ ਜੋਂਗੇ ਤੱਕ ਵੀ ਕੋਟਿੰਗ ਕੀਤੇ ਹੋਏ ਆ ਕੀ ਬਾਤ ਹੈ ਹੁਣ ਮੰਨ ਲਓ ਕਿਸੇ ਨੇ ਫੋਰਚੂਨਰ ਕਰਾਉਣੀ ਹੈ ਜਾਂ ਕੋਈ ਲਾਈ ਕਿਸੇ ਨੇ ਸਵਿਫਟ ਕਰਾਉਣੀ ਹੈ ਕੀ ਆਈਡੀਆ ਟਾਈਮ ਲੈਂਦੇ ਹੋ ਅਸੀਂ ਟਾਈਮ ਜਿੱਦਾਂ ਜੇ ਤੇ ਗੱਡੀ ਹੈਗੀ ਬ੍ਰੈਂਡ ਨਿਊ ਫਿਰ ਤੇ ਅਸੀਂ ਲੈਂਦੇ ਹੈਗੇ 5 ਤੋਂ 6 ਘੰਟੇ ਦਾ ਠੀਕ ਹੈ ਜੇ ਗੱਡੀ ਹੈਗੀ ਥੋੜੀ ਪੁਰਾਣੀ ਤੇ ਉਹਦੇ ਤੇ ਥੋੜੇ ਪੇਂਟ ਰੀਸਟੋਰੇਸ਼ਨ ਕਰਨੀ ਪੈਣੀ ਪੇਂਟ ਜੌਬ ਕਰਨੀ ਪੈਣੀ ਫਿਰ 2 ਤੋਂ 3 ਦਿਨ ਦਾ ਟਾਈਮ ਲੈ ਕੇ ਚੱਲਦੀ ਹੈ ਕੀ ਕਾਸਟਿੰਗ ਚੱਲਦੀ ਹੈ ਦੇਖੋ ਸਾਡੀ ਸਵਿਫਟ ਤੇ ਲਾ ਕੇ ਚੱਲਦੇ ਆ ਸਵਿਫਟ ਅਸੀਂ ਸੈਰਾਮਿਕ ਕੋਟਿੰਗ 8000 ਤੋਂ ਸਟਾਰਟ ਕਰ ਦਿੰਦੇ ਆ ਠੀਕ ਹੈ ਅਪ ਟੂ 25000 ਸਵਿਫਟ ਜਾਂਦੀ ਹੈ ਠੀਕ ਹੈ ਤੇ ਜੇ ਤੁਸੀਂ SUV ਲਾ ਕੇ ਚੱਲੋ ਅਸੀਂ 15000 ਤੋਂ ਫੋਰਚੂਨਰ ਸਟਾਰਟ ਕਰ ਦਿੰਦੇ ਆ ਤੇ ਅਪ ਟੂ 40000 ਹੋ ਜਾਂਦੀ ਹੈ ਉਹ ਵੀ ਜਾਂਦੀ ਹੈ ਠੀਕ ਹੈ ਸਾਡੇ ਕੋਲ ਗ੍ਰੀਫਾਈਨ ਕੋਟਿੰਗ ਸੈਰਾਮਿਕ ਕੋਟਿੰਗ ਸਾਰੀਆਂ ਅਵੇਲੇਬਲ ਸਾਰੀਆਂ ਬਾਈ ਉਹਦੇ ਰਿਲੇਟਿਡ ਵੀ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ ਉਹਦਾ ਵਲੌਗ ਤੁਹਾਨੂੰ ਫੇਰ ਅਸੀਂ ਵੱਖਰਾ ਵੀ ਦੇ ਸਕਦੇ ਹਾਂ ਤੁਹਾਨੂੰ ਲੱਗਿਆ ਵਧੀਆ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਹੈ ਕਿਉਂਕਿ ਉਹ ਵੀ ਦੇ ਸਕਦੇ ਹਾਂ ਹੁਣ ਬਾਈ ਆਪਾਂ ਇਹਨੂੰ ਕਲੋਜ਼ ਕਰ ਦਈਏ ਕਿਉਂਕਿ ਬਹੁਤ ਵੱਡਾ ਹੋ ਗਿਆ ਤੇ ਵਿਊਅਰਸ ਨੂੰ ਹੋਣਾ ਕਿ ਸਾਨੂੰ ਪਤਾ ਨਹੀਂ ਹੁਣ ਇਹ ਕਿੰਨਾ ਕੁ ਲੰਬਾ ਖਿੱਚ ਰਿਹਾ ਕਿਉਂਕਿ ਪਹਿਲੀ ਵਾਰੀ ਤੁਹਾਨੂੰ ਸਾਰੇ ਜਣੇ ਦੇਖ ਰਹੇ ਆ ਤੇ ਮੈਂ ਚਾਹੁੰਦਾ ਕਿ ਜੇ ਮੰਨ ਲਓ ਤੁਹਾਡੇ ਕੋਲ ਕਿਸੇ ਨੇ ਆਉਣਾ ਤੇ ਤੁਸੀਂ ਕਿੰਨੇ ਤੋਂ ਕਿੰਨੇ ਅਵੇਲੇਬਲ ਹੋ ਇੱਕ ਕੋਈ ਫੋਨ ਨੰਬਰ ਆਪਣਾ ਵੈਸੇ ਬੋਲ ਵੀ ਦਿਓ ਵੈਸੇ ਚੱਲ ਵੀ ਰਿਹਾ ਸਰ ਮੇਰਾ ਕੰਟੈਕਟ ਨੰਬਰ ਹੈਗਾ 7888300138 ਤੇ ਜੇ ਕਿਸੇ ਨੇ ਸਾਨੂੰ ਵਿਜ਼ਿਟ ਕਰਨਾ ਹੈਗਾ ਅਸੀਂ ਮੰਡੇ ਟੂ ਸੈਟਰਡੇ ਅਵੇਲੇਬਲ ਹੁੰਦੇ ਹਾਂ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਅੱਛਾ ਸਾਡਾ ਲੋਕੇਸ਼ਨ ਵੀ ਬਹੁਤ ਈਜ਼ੀ ਹੈਗੀ ਆ ਜਲੰਧਰ ਦੇ ਵਿੱਚ ਇੱਕ ਸਾਡੀ ਲੋਕੇਸ਼ਨ ਹੈਗੀ ਆ ਨੀਅਰ ਬੱਸ ਸਟੈਂਡ ਅਤੇ ਇੱਕ ਲੋਕੇਸ਼ਨ ਹੈਗੀ ਆ ਅੰਮ੍ਰਿਤਸਰ ਬਾਈਪਾਸ ਰੋਡ 'ਤੇ ਅਤੇ ਇੱਕ ਪਟਿਆਲੇ ਦੇ ਵਿੱਚ ਸਾਈ ਮਾਰਕੀਟ ਦੇ ਵਿੱਚ ਸਾਈ ਮਾਰਕੀਟ ਇੱਕ ਨੰਬਰ ਵੈਸੇ ਬੋਲ ਵੀ ਦਿਓ 7888300138 ਇਹ ਜਲੰਧਰ ਰਣਜੀਤ ਨਗਰ ਸ਼ੋਪ ਦਾ ਨੰਬਰ ਹੈਗਾ ਠੀਕ ਹੈ ਅਤੇ ਬਾਕੀ ਭਾਈ ਇੰਸਟਾ 'ਤੇ ਵੀ ਫੋਲੋ ਕਰ ਲਿਓ ਡੇਲੀ ਅਪਡੇਟਸ ਲਈ ਬਾਈ ਨੂੰ ਕਿਉਂਕਿ ਉੱਥੇ ਅਪਡੇਟਸ ਪਾਉਂਦੇ ਰਹਿੰਦੇ ਆ ਕੀ ਨਵਾਂ ਇਹ ਕਰ ਰਹੇ ਆ ਅਤੇ ਕੀ ਆ ਰਿਹਾ ਮਾਰਕੀਟ 'ਚ ਤੁਹਾਨੂੰ ਈਜ਼ੀ ਹੋ ਜੂਗਾ ਅਤੇ ਬਾਕੀ ਇਹਨਾਂ ਨੰਬਰ ਵਗੈਰਾ ਇੱਥੇ ਸਾਰੇ ਲਿਖੇ ਵੀ ਹੈਗੇ ਆ ਮੈਂ ਤੁਹਾਨੂੰ ਪਾ ਵੀ ਦਿੱਤੇ ਸੀਗੇ ਅਤੇ ਦੋਸਤੋ ਇਹ ਸੀਗੀ ਸਾਰੀ ਸਾਰੀ ਡਿਟੇਲ ਵੀ ਜੇ ਕਿਸੇ ਦੀ ਕੋਈ ਇਨਫੋਰਮੇਸ਼ਨ ਜਾਂ ਕਿਸੇ ਨੂੰ ਕੋਈ ਡਿਟੇਲ ਚਾਹੀਦੀ ਹੋਵੇ ਤੁਸੀਂ ਬਾਈ ਉਹਨਾਂ ਨੂੰ ਕਾਲ ਕਰ ਲਿਓ ਇੰਸਟਾਗ੍ਰਾਮ 'ਤੇ ਫੋਲੋ ਕਰ ਲਿਓ ਡੇਲੀ ਅਪਡੇਟਸ ਲਈ ਠੀਕ ਹੈ ਅਤੇ ਬਾਕੀ ਇਨਫੋਰਮੇਸ਼ਨ ਜੇ ਘੱਟ ਲੱਗੀ ਤਾਂ ਬਾਈ ਨੂੰ ਕਾਲ ਕਰਕੇ ਕਿਸੇ ਵੀ ਗੱਡੀ ਦਾ ਪੇਂਟ ਕੋਈ ਵੀ ਕੋਟਿੰਗ ਜਾਂ ਕੁਛ ਵੀ ਕਰਾਉਣਾ ਤੁਸੀਂ ਉਹ ਲੈ ਸਕਦੇ ਹੋ ਅਤੇ ਕਾਲ ਵੀ ਬਾਈ ਐਨੀ ਟਾਈਮ ਕੋਈ ਕਰ ਸਕਦਾ ਹਾਂਜੀ ਕਾਲ ਜਿਸ ਮਰਜ਼ੀ ਟਾਈਮ ਕਰ ਸਕਦੇ ਹੋ ਸਾਡਾ ਨੰਬਰ 24 ਘੰਟੇ ਅਵੇਲੇਬਲ ਹੁੰਦਾ ਹੈ ਠੀਕ ਹੈ ਥੈਂਕ ਯੂ ਸੋ ਮਚ ਬਾਈ ਬਹੁਤ ਵਧੀਆ ਲੱਗਿਆ ਠੀਕ ਹੈ ਅਤੇ ਬਾਕੀ ਜੇ ਇੱਦਾਂ ਦੇ ਹੋਰ ਵੀ ਵਲੌਗਸ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਮਿਲਦੇ ਹਾਂ ਹੋਰ ਇੱਦਾਂ ਨਵੇਂ ਵਲੌਗਸ ਲੈ ਕੇ ਬਾਏ।